माल पलाजे आ गए गईयां हटियां मुक। माल पलाजे आ गए गईयां हटियां मुक, धरती रुंड मरुंड है वड मकाए रुख। लोड़वंदा नूं तक के सेरे हर कोई मुख, हक बेगाना अपना वध गई है भुख। नफरत दे भांबड़ बाल के फिरदे आं भाल दे सुख, टब्बर खेरू खेरू हो गए ते कौन वडावे दुख। टब्बर खेरू खेरू ने ते कौन वडावे दुख। पंजाब दे हालातों नूं बयान कर दियां इन्हां लाइनां दे नाल मैं हाजिर हाँ जी जगतार सिंह जग्गी। सब तो पहलां जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सत श्री अकाल, नमस्कार, अदाब, सलाम, हैलो हाय ते नाल दी नाल बहुत बहुत निघा स्वागत अज दे लाइव शो दे विच। अज भी करांगे जी गल्लां बातां हमेशा वांगू, कॉलां लवांगे नाल नाल, कोई ना कोई विशा लैके तुहाडे रूबरू होवांगे। प्रोग्राम की शुरुआत तो पहला मैं दो बधाइयां देनियां चाहुंदा अमेरिकनज नूं कह लो, कनेडियनज नूं कह लो, ते या फिर साडे शहर जिहड़ा हैगा जिथे सा स्टूडियो आ उहनूं कह लो। पहली वधाई है जी कनेडा डे, अज है कनेडा डे 1 जुलाई। पूरे कनेडा दे विच जशन मनाए जा रहे हैं, जशन मनाए जा रहे लेकिन उन्ने नहीं जिन्ने पिछले सालों के होंदे सीगे, पिछले तो पिछले सालों के होंदे सी, बहुत ही इकट्ठ हुंदा सीगा। तो खैर कनेडा वासियों उन्हां दे इस कनेडा डे दीआं बहुत वधाइयां दिंदे आ। क्या यह जाता भी यह कैनेडा जिहड़ा हैगा 1 जुलाई 1867 नूं जिहड़ा इहनूं सैल्फ गवर्निंग दा पहला मौका मिलिया सी, पर अधीन यह ब्रिटिश दे सीगा। तो उदू बाद 1982 नूं फुली इंडिपेंडेंट डिकलेयर किया गया, तो 1983 तो कहिंदे फिर कैनेडा डे जिहड़ा 1 जुलाई नूं मनाया जाता है। बाकी जानकारी मैं चाहवांगा तुसीं दर्शक जां गुरमेल सिंह धीर साहब खास तौर पर देंदे हुंदे आ भी जरूर जानकारी दिओ, पर वधाइयां साडे वल्लों कबूल कर लो सारे कनेडा वासी, ते कनेडा नूं बहुत बहुत मुबारक। अगली गल कीती है लैथरोप शहर दे विच साडा स्टूडियो है कैलीफोर्निया दे विच जिथों मैं प्रोग्राम करदा। न्यूयॉर्क साडा हैड ऑफिस आ पता साडे दर्शकां नूं, ते इंडिया दे विच वी साडा ऑफिस हैगा बहुत वड्डा चंडीगढ़ दे विच, स्टूडियो उत्थे वी हैगा। लैथरोप दी गल करिए तां मेरा ख्याल रटिया पिया होना साडे दर्शकों को, वैसे पिछले साल ही खोलिया सी स्टूडियो 6 मार्च नूं, ते पर 14 मार्च नूं लॉकडाउन लग गया सीगा। ते लॉकडाउन दे दौरान बहुत सारा सहयोग तुसीं दित्ता सारिआं ने, बहुत धन्नवाद करदे हां। ते गल करिए लैथरोप दी, लैथरोप दा अज जन्मदिन है जी, अज लैथरोप सिटी दा 32 सालां दा हो गया जी शहर साडा अज इह लैथरोप। ते पहला वैसे तो शहर पुराना ही है, ये कहिंदे बहुत बहुत पुराना शहर हैगा, 1871 तो इतने एक पोस्ट ऑफिस 1871 आ गया सीगा, पर काउंटी दे अधीन सी उह। ते सिटी जिहड़ी इह बनिया, सिटी जदों इहनूं प्रॉपर अनाउंस किया उह सीगा 1 जुलाई 1999 नूं, 1 जुलाई। सो अज 32 सालां दा हो गया जी शहर लैथरोप, बहुत बहुत वधाई दिंदे लैथरोप वासियों नूं भी। और नाल दी नाल अगर गल करिए इस शहर की आबादी जिहड़ी है 2010 दे विच जिथे 18,000 सीगी, तो हुण 24-25,000 के करीब हो गई है, 2020 के अंकड़े है कि 25,000 के करीब आबादी इतने हो गई है। लोग धड़ाधड़ इतने आ रहे हैं, हुण दी जे गल करिए बहुत सारे लोग इतने घर भी लै रहे हैं, बिजनेस भी खोल रहे हैं, वेयर हाउस भी बड़े आ रहे हैं इस शहर के, यानी कि वेरी फास्ट ग्रोइंग सिटीज ये आ गया ये लैथरोप। हुण इतों की एक होर जी सब तो वड्डी ते खुशी की गल है, चंगी गल ये है कि इतों के जिहड़े मेयर ने सनी धालीवाल, वो 5वीं वार लगातार मेयर बने ने, 5वीं वार, यानी कि हिसाब ला लो मेरे ख्याल 4 साल की टर्म होंगी है, तो लगभग 20 सालों के करीब तो यही हो गया। तो दसते ने आप वह कि मैं 20 साल तो उदों लैथरोप के 12 सालों का सी, जो मैं पॉलिटिक्स में आया सीगा पहला प्लैनिंग कमिश्नर बने इतों के लैथरोप के, उस तो बाद ज्यों मेयर बनना शुरू हुए तो हूँ तक मेयर बनी जाते हैं। हूँ पिछलियां टर्म जिहड़ियां हैगियां ने आ जी हूँ टर्म हैगी साडे जदों स्टूडियो बनने तो बाद इलैक्शन हुईयां सी, इलैक्शन इतने इलैक्शन नहीं हुई मेयर दियाँ, एक भी बड़ी चंगी गल सी, सर्वसम्मति दे नाल ही सारिया ने मेयर इन्हों चुन लिया सी, उन्होंने पता सी भी इलैक्शन करांगे भी तो कोई फायदा नहीं होना। तो 5 टर्मा वैसे साडे मुख्यमंत्री साहब भी 5 टर्मा रहे ने, 5 टर्मा पंजाब दे मुख्यमंत्री रहे ने, पर उन्हां दा और अमेरिका दे विच किसे अहुदे दा बहुत फर्क है। सो सनी धालीवाल जिहड़े ने उन्हां नूं भी असीं बहुत बहुत मुबारक दिंदे आ इस
ਲੈਥਰੋਪ ਦੀ ਖਾਸ ਤੌਰ 'ਤੇ ਤਰੱਕੀ ਵਾਸਤੇ, ਲੈਥਰੋਪ ਦੀ ਭਲਾਈ ਵਾਸਤੇ। ਔਰ ਸਭ ਤੋਂ ਹੋਰ ਵੱਡੀ ਗੱਲ ਜਿਹੜੀ ਇਹ ਹੈ, ਇਹਦੇ 'ਚ ਵੀ ਮੈਂ ਸਨੀ ਧਾਲੀਵਾਲ ਮੇਅਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਲੈਥਰੋਪ ਦਾ ਰਿਕਾਰਡ ਹੈ ਜੀ, ਜੇ ਤੁਸੀਂ ਪਾ ਕੇ ਦੇਖੋਗੇ ਔਨਲਾਈਨ, ਤਾਂ ਨਾ ਤਾਂ ਇੱਥੇ ਹੈਗਾ ਕੋਈ ਹੋਮਲੈਸ ਜਾਂ ਹਜੇ ਕੋਈ ਨਹੀਂ ਹੈ, ਅਤੇ ਕ੍ਰਾਈਮ ਇੱਥੋਂ ਦਾ ਫਿਲਹਾਲ ਜ਼ੀਰੋ ਹੈ। ਆਉਣ ਵਾਲੇ ਸਮੇਂ 'ਚ ਵੀ ਇਹੀ ਉਮੀਦ ਕਰਦੇ। ਸੋ ਲੈਥਰੋਪ ਨੂੰ ਵਧਾਈ ਵਧਾਈ ਦਿੰਦੇ ਹਾਂ, ਬਾਕੀ ਵਧਾਈ ਦੇ ਦਿੰਦੇ ਪੰਜਾਬ ਵਾਲਿਆਂ ਨੂੰ ਦੇ ਦਿੰਦੇ ਵਧਾਈ, ਜਿਹੜੇ ਅੱਜ ਕੱਲ੍ਹ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਨੇ, ਔਰ ਪੋਸਟਰਾਂ 'ਤੇ ਪੈ ਰਹੀਆਂ ਨੇ ਵੀ ਇੱਕ ਪਾਸੇ ਫੋਟੋ ਲਾਈ ਹੋਈ ਆ ਬਿਜਲੀ ਦਾ ਜਨਮਦਾਤਾ, ਇੱਕ ਪਾਸੇ ਫੋਟੋ ਲਾਈ ਹੋਈ ਆ ਬਿਜਲੀ ਦਾ ਕੱਟਦਾਤਾ। ਅਤੇ ਜਨਮਦਾਤਾ ਦੇ ਵਿੱਚ ਫਰੈਂਕਲਿਨ ਦੀ ਲਾਈ, ਜਿਹਨਾਂ ਨੇ ਬਿਜਲੀ ਇਜਾਦ ਕੀਤੀ ਸੀ, ਅਤੇ ਕੱਟਦਾਤਾ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਲਾ ਕੇ ਫੇਸਬੁੱਕ 'ਤੇ ਵਗੈਰਾ 'ਤੇ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀਆਂ ਚੀਜ਼ਾਂ ਹਨ। ਚਲੋ, ਕੁੱਲ ਮਿਲਾ ਕੇ ਸਾਰਾ ਕੁਛ ਚੱਲ ਰਿਹਾ ਹੈ, ਰਾਜਨੀਤੀ ਚੱਲ ਰਹੀ ਹੈ, ਉਹ ਵੀ ਗੱਲਾਂ ਕਰੀ ਦੀਆਂ, ਪਰ ਅੱਜ ਆਪਾਂ ਇੱਕ ਥੋੜ੍ਹਾ ਜਿਹਾ ਵੱਖਰਾ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਕੈਨੇਡਾ ਡੇ ਹੋ ਗਿਆ, ਲੈਥਰੋਪ ਹੋ ਗਿਆ, ਅਤੇ ਬਿਜਲੀ ਦੇ ਕੱਟ ਹੋ ਗਏ। ਹੁਣ ਉਹਨਾਂ ਦੀ ਗੱਲ ਕਰਨੀ ਅੱਜ ਆਪਾਂ, ਜੋ ਸਾਡੇ ਮੁਲਕ ਦੇ ਵਿੱਚ, ਵੈਸੇ ਤਾਂ ਮੇਰਾ ਤਾਂ ਪੂਰੀ ਦੁਨੀਆ ਦੇ ਵਿੱਚ ਹੀ ਹੈ, ਪਰ ਸਾਡੇ ਮੁਲਕ ਦੀ ਗੱਲ ਕਰੀਏ, ਜੋ ਸਭਸੇ ਜ਼ਿਆਦਾ ਪਾਏ ਜਾਂਦੇ ਹੈ, ਅੱਜ ਉਹਨਾਂ ਦੀ ਗੱਲ ਕਰਨੀ। ਹੁਣ ਸਾਰੇ ਸੋਚੀ ਪੈ ਗਏ ਹੁਣ ਸਭ ਤੋਂ ਵੱਧ ਕੀ ਪਾਇਆ ਜਾਂਦਾ ਸਾਡੇ ਮੁਲਕ ਦੇ ਵਿੱਚ, ਕਰਪਸ਼ਨ ਹੈ ਸਭ ਤੋਂ ਵੱਧ, ਹੈ ਜੀ, ਝੂਠ ਹੈਗਾ, ਹੋਰ ਕੀ ਹੈਗਾ, ਇੱਕ ਹੋਰ ਚੀਜ਼ ਜਿਹੜੀ ਹੈਗੀ ਸਭ ਤੋਂ ਵੱਧ ਪਾਈ ਜਾਂਦੀ ਆ, ਉਹ ਹੈ ਜੀ ਚਮਚੇ। ਚਮਚੇ ਖਾਸ ਤੌਰ 'ਤੇ ਲੀਡਰਾਂ ਦੇ ਜ਼ਿਆਦਾ ਹੁੰਦੇ ਆ, ਵੱਡੇ ਬੰਦਿਆਂ ਦੇ ਚਮਚੇ ਜ਼ਿਆਦਾ ਹੁੰਦੇ ਆ। ਚਮਚੇ ਤੋਂ ਭਾਵ ਤੁਹਾਨੂੰ ਪਤਾ ਹੀ ਹੈ, ਕਈ ਕੜਛੇ ਹੀ ਬਣ ਜਾਂਦੇ ਨੇ। ਚਮਚਾ ਵੈਸੇ ਚੰਗਾ ਭਲਾ ਬਣਾਇਆ ਜਿਹਨੇ ਬਣਾਇਆ, ਵੀ ਕੁਛ ਖਾਣਾ ਪੀਣਾ ਤਾਂ ਚਮਚੇ ਨਾਲ ਸੌਖਾ ਖਾਧਾ ਜਾਂਦਾ, ਉਹ ਕੋਈ ਚੀਜ਼ ਖਾਣੀ ਹੋਵੇ ਤਾਂ ਚਮਚਾ ਉਹਦੇ ਵਾਸਤੇ ਬਣਾਇਆ। ਪਰ ਪਤਾ ਨਹੀਂ ਕਿਉਂ ਇਹਨੂੰ ਇੱਕ ਵੱਖਰਾ ਨਾਮ, ਜਿਹੜੇ ਲੋਕ ਚਾਪਲੂਸੀ ਹੁੰਦੇ ਨੇ, ਚਾਪਲੂਸ ਕਰਦੇ ਨੇ, ਚਾਪਲੂਸੀ ਜ਼ਿਆਦਾ, ਉਹਨਾਂ ਨੂੰ ਵੀ ਚਮਚੇ ਦਾ ਨਾਂ ਦਿੱਤਾ ਗਿਆ ਸਾਡੇ ਮੁਲਕ ਦੇ ਵਿੱਚ ਖਾਸ ਤੌਰ 'ਤੇ। ਲੀਡਰਾਂ ਦੇ ਚਮਚੇ ਬਹੁਤ ਹੁੰਦੇ ਆ, ਉਹਨਾਂ ਦਾ ਕੰਮ ਇਹ ਹੁੰਦਾ ਵੀ ਲੀਡਰਾਂ ਦਾ ਕੋਈ ਵੀ ਹੂੰ ਹਾਂ ਵੀ ਕੀਤੀ ਆ, ਅਤੇ ਉਹਨਾਂ ਨੇ ਕਹਿਣਾ ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ। ਕਈ ਲੋਕਾਂ ਦੇ ਵੀ ਚਮਚੇ ਹੁੰਦੇ, ਨਾਲ ਬੰਦਾ ਇੱਕ ਇਹੋ ਜਿਹੇ ਜਾਣ ਕੇ ਰੱਖਦੇ ਆ, ਪਰ ਨਹੀਂ ਹੁੰਦਾ ਹੀ ਆ ਤਕਰੀਬਨ ਜਿਹੜੇ ਵੱਡੇ ਬੰਦੇ ਨੇ, ਕਲਾਕਾਰਾਂ ਦੀ ਗੱਲ ਕਰ ਲਈਏ ਚਾਹੇ, ਉਹਨਾਂ ਦੇ ਨਾਲ ਇੱਕ ਬੰਦਾ ਇਹੋ ਜਿਹਾ ਹੁੰਦਾ ਵੀ ਜਿਹੜਾ ਉਹਨੇ ਕਿਹਾ ਜੀ, ਕਲਾਕਾਰ ਨੇ ਜਾਂ ਕਿਸੇ ਵੱਡੇ ਬੰਦੇ ਨੇ ਕਿਹਾ ਫਲਾਨੀ ਚੀਜ਼ ਇੱਦਾਂ ਹੋ ਜਾਣੀ ਹੈ, ਅਤੇ ਨਾਲ ਦੇ ਨੇ ਜਿਵੇਂ ਇੱਕੋ ਨਹੀਂ ਲੱਗੀ ਹੁੰਦੀ ਸਾਊਂਡ ਦੇ ਵਿੱਚ ਨਾਲ ਬੋਲਦੀ ਦੁਆਰਾ, ਉਹਨੇ ਕਹਿਣਾ ਹਾਂਜੀ ਹੋ ਜਾਣੀ ਹੈ, ਆਹ ਚੀਜ਼ ਤਾਂ ਐਂ ਹੋ ਗਈ, ਹਾਂਜੀ ਹੋ ਗਈ। ਉਹ ਇਹੋ ਜਿਹੇ ਨਾਲ ਬੰਦੇ ਹੁੰਦੇ ਆ ਵੀ ਜਿਹੜੇ ਕਈ ਵਾਰੀ ਲੋੜ ਨਹੀਂ ਵੀ ਹੁੰਦੀ ਉੱਥੇ ਵੀ ਆਪਣਾ ਹੁੰਗਾਰਾ ਭਰ ਦਿੰਦੇ ਆ। ਲੀਡਰਾਂ ਦੇ ਚਮਚਿਆਂ ਦੀ ਗੱਲ ਕਰੀਏ ਤਾਂ ਬੜੇ ਵਧੀਆ ਹੁੰਦਾ, ਕਈ ਵਾਰੀ ਬੜਾ ਵਧੀਆ ਮਾਹੌਲ ਬਣ ਜਾਂਦਾ, ਉਹ ਕੋਸ਼ਿਸ਼ ਕਰਦੇ ਨੇ ਜ਼ਿਆਦਾ ਚਾਪਲੂਸੀ ਕਰਨ ਦੀ, ਅਤੇ ਬਣ ਜਾਂਦਾ ਕੁਛ ਹਾਦਸੇ ਦਾ ਮੜਾਸਾ ਬਣ ਜਾਂਦਾ। ਇੱਕ ਆ ਲੀਡਰ ਸਾਹਿਬ ਕਿਤੇ ਭਾਸ਼ਣ ਦੇ ਰਹੇ ਆ, ਛੋਟੀ ਜਿਹੀ ਵੀਡੀਓ ਹੈਗੀ ਸਾਡੇ ਹੱਥ ਲੱਗੀ, ਕਾਫੀ ਵਾਇਰਲ ਹੋ ਰਹੀ ਆ। ਉਹਨਾਂ ਦੇ ਭਾਸ਼ਣ ਤੋਂ ਐਂ ਲੱਗਦਾ ਵੀ ਪ੍ਰਿਯੰਕਾ ਚੋਪੜਾ ਜਿਹੜੀ ਹੈਗੀ ਆ ਉਹ ਕਾਂਗਰਸ ਵਿੱਚ ਸ਼ਾਮਲ ਹੋ ਗਈ ਹੈ। ਆ ਵੀਡੀਓ ਛੋਟੀ ਜਿਹੀ ਦੇਖੋ, ਉਸ ਤੋਂ ਬਾਅਦ ਚਮਚਿਆਂ ਬਾਰੇ ਗੱਲ ਕਰਾਂਗੇ ਆਪਾਂ। ਅਤੇ ਇਹ ਵੀਡੀਓ ਦੇਖ ਕੇ ਜਿਮੀ ਦੋ ਵਾਰੀ ਵੀਡੀਓ ਦਿਖਾ ਦਿਓ, ਛੋਟੀ ਵੀਡੀਓ ਆ ਅਤੇ ਧਿਆਨ ਨਾਲ ਦੇਖਣ ਵਾਲੀ ਵੀਡੀਓ ਆ, ਅਤੇ ਨਾਰਾ ਲਾਉਂਦੇ ਨੇ ਕਾਂਗਰਸ ਦਾ ਤਾਂ ਕਿਵੇਂ ਲਾਉਂਦੇ ਨੇ। ਪ੍ਰਿਯੰਕਾ ਚੋਪੜਾ ਦੇ ਨਾਰੇ ਲੱਗ ਗਿਆ ਭਾਈ, ਅਤੇ ਉੱਦਾਂ ਪ੍ਰਿਯੰਕਾ ਗਾਂਧੀ ਕਹਿਣਾ ਸੀ, ਬਾਅਦ ਦੇ ਵਿੱਚ ਜਿਹੜੇ ਬੰਦੇ ਨਾਲ ਸੀ, ਆ ਤਾਂ ਹੁਣ ਇੰਨੀ ਕਿਸੇ ਨੇ ਕੱਟ ਕੇ ਸਾਨੂੰ ਭੇਜੀ ਆ, ਅਤੇ ਵੈਸੇ ਉਦੋਂ ਬਾਅਦ ਉਹਨੇ ਸੌਰੀ ਮੰਗ ਕੇ ਅਤੇ ਪ੍ਰਿਯੰਕਾ ਗਾਂਧੀ ਜਿੰਦਾਬਾਦ ਦੇ ਨਾਰੇ ਵੀ ਉਹ ਲਵਾਏ ਆ। ਪਰ ਇੱਕ ਵਾਰੀ ਕਹਿੰਦੇ ਵੀ ਤੀਰ ਕਮਾਨੋ ਅਤੇ ਬੋਲ ਜ਼ਬਾਨੋ ਜਿਹੜਾ ਨਿਕਲ ਗਿਆ ਉਹਦਾ ਕੁਛ ਨਹੀਂ ਹੋ ਸਕਦਾ, ਉਹਦਾ ਫਿਰ ਮਤਲਬ ਗਿਆ ਅਤੇ ਗਿਆ। ਚਮਚਿਆਂ ਦੀ ਅਸੀਂ ਗੱਲ ਕਰ ਰਹੇ, ਪੋਲੀਟੀਕਲ ਚਮਚਿਆਂ ਦੀ ਫਿਲਹਾਲ ਇੱਕ ਗੱਲ ਕਰ ਲੈਂਦੇ ਹਾਂ, ਅਤੇ ਬਾਅਦ ਦੇ ਵਿੱਚ ਆਮ ਜ਼ਿੰਦਗੀ ਦੇ ਚਮਚਿਆਂ ਦੀ ਵੀ ਗੱਲ ਕਰਾਂਗੇ। ਪੋਲੀਟੀਕਲ ਚਮਚਿਆਂ ਦੀ ਗੱਲ ਕਰੀਏ ਤਾਂ ਲੀਡਰਾਂ ਨੂੰ ਅਸੀਂ ਅਕਸਰ ਭਾਸ਼ਣ ਦਿੰਦੇ ਦੇਖਿਆ ਸਟੇਜਾਂ ਦੇ ਉੱਪਰ, ਕੁਝ ਕੁ ਚਮਚੇ ਵਾਲੇ ਦੁਆਲੇ ਇਹੋ ਜਿਹੇ ਰੱਖਦੇ ਨੇ ਉਹ ਵੀ, ਜਿਨ੍ਹਾਂ ਨੇ ਕੋਈ ਗੱਲ ਹੋਵੇ ਨਾ ਹੋਵੇ ਤਾਂ ਤਾੜੀਆਂ ਮਾਰਨੀਆਂ, ਕੋਈ ਗੱਲ ਹੋਵੇ ਨਾ ਹੋਵੇ ਨਾਅਰੇ ਮਾਰਨੇ ਆ, ਅਤੇ ਕੋਈ ਗੱਲ ਹੋਵੇ ਨਾ ਹੋਵੇ ਜਕਾਰਾ ਛੱਡਣਾ।
ਪੰਜਾਬ ਦੇ ਵਿੱਚ ਇਹ ਹਾਲ ਆ ਵੀ ਉਹਨਾਂ ਦੇਖਣਾ ਵੀ ਜਿੱਥੇ ਜਿਹੜੇ ਮੂਹਰੇ ਖੜੇ ਨੇ ਬੰਦੇ ਚਾਪਲੂਸ ਸਾਰੇ ਖੜੇ ਨੇ ਲੀਡਰ ਦੇ ਅਤੇ ਲੀਡਰ ਭਾਸ਼ਣ ਦੇ ਰਿਹਾ ਵੱਡਾ ਕੋਈ ਇਹ ਸੱਚੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਅਤੇ ਉਹਨਾਂ ਨੇ ਜਿੱਥੇ ਲੀਡਰ ਨੇ ਸਾਹ ਲਿਆ ਉਹਨਾਂ ਨੂੰ ਇਹ ਲੱਗਦਾ ਵੀ ਇਹਨੇ ਸਾਹ ਲਿਆ ਇੱਥੇ ਜਕਾਰਾ ਛੱਡਣਾ ਹੀ ਛੱਡਣਾ ਸਾਡੀ ਪੰਜਾਬ ਦੀ ਬਹੁਤ ਵੱਡੀ ਪਾਰਟੀ ਦੇ ਬਹੁਤ ਵੱਡੇ ਲੀਡਰ ਸਾਹਿਬ ਇੱਕ ਵਾਰੀ ਭਾਸ਼ਣ ਦੇ ਰਹੇ ਸੀ ਸਾਡਾ ਵੀ ਕਾਫੀ ਪੁਰਾਣੀ ਗੱਲ ਹੈ ਸਾਡਾ ਵੀ ਪ੍ਰੋਗਰਾਮ ਉੱਥੇ ਸੀਗਾ ਬੁੱਕ ਹੋਇਆ ਭਗਵੰਤ ਮਾਨ ਨਾਲ ਚਲੋ ਅਸੀਂ ਆਪਣਾ ਪ੍ਰੋਗਰਾਮ ਕੀਤਾ ਅਤੇ ਉਦੋਂ ਬਾਅਦ ਵੱਡੇ ਲੀਡਰ ਸਾਹਿਬ ਆ ਗਏ ਇਕੱਠ ਬੜਾ ਸੀ ਬੜਾ ਇਕੱਠ ਹੋਇਆ ਸੀ ਕੋਈ ਰੈਲੀ ਰੂਲੀ ਤੱਕ ਨਹੀਂ ਸੀ ਅਤੇ ਚਲੋ ਅਸੀਂ ਬੈਠੇ ਸੀ ਸਟੇਜ 'ਤੇ ਭਾਸ਼ਣ ਭੂਸ਼ਣ ਦੇ ਕੇ ਸਾਈਡ 'ਤੇ ਜੋ ਲੀਡਰ ਆ ਜਾਂਦੇ ਫਿਰ ਤਾਂ ਕਹਿੰਦੇ ਕਲਾਕਾਰ ਨੂੰ ਭਾਈ ਤੁਸੀਂ ਤਾਂ ਹੁਣ ਦੂਜੀ ਸਟੇਜ 'ਤੇ ਚੱਲ ਜਾਓ ਪਾਰਲੀ ਦੇ ਪਹਿਲਾਂ ਤੱਕ ਸਟੇਜ ਹੀ ਅਲੱਗ ਹੁੰਦੀ ਕਲਾਕਾਰਾਂ ਦੀ ਉਹ ਭਾਸ਼ਣ ਦੇ ਰਹੇ ਸੀ ਫਲਾਨੇ ਕਾਂਗਰਸ ਦੇ ਰਾਜ ਵਿੱਚ ਇਹ ਹੋਇਆ ਬੋਲੇ ਸੋ ਨਿਹਾਲ ਨਾਲ ਹੀ ਜਕਾਰਾ ਕਾਂਗਰਸ ਦੇ ਰਾਜ ਵਿੱਚ ਬਹੁਤ ਸਾਰੇ ਕਪੜੇ ਹੋਏ ਬੋਲੇ ਸੋ ਨਿਹਾਲ ਨਾਲ ਹੀ ਜਕਾਰਾ ਨਾਲ ਖੜੇ ਬੰਦੇ ਉਦੋਂ ਬਾਅਦ ਉਹ ਕਹਿੰਦੇ ਵੀ ਕਾਂਗਰਸ ਦੇ ਰਾਜ ਵਿੱਚ ਬਹੁਤ ਸਾਰੇ ਬਲਾਤਕਾਰ ਹੋਏ ਨਾਲ ਹੀ ਜਕਾਰਾ ਉਹ ਲੀਡਰ ਨੂੰ ਭਾਸ਼ਣ ਰੋਕ ਕੇ ਕਹਿਣਾ ਪੈ ਭਾਈ ਇਹਦੇ ਵਿੱਚ ਜਕਾਰੇ ਵਾਲੀ ਕਿਹੜੀ ਗੱਲ ਹੈ ਕਿਹੜਾ ਇਹ ਮਾਰਕਾ ਹੈਗਾ ਜਿਹੜਾ ਸਾਡੀ ਪਾਰਟੀ ਦਾ ਜਾਗਲਿਆਂ ਦਾ ਵੀ ਜਿਹੜਾ ਤੁਸੀਂ ਨਾਰਾ ਮਾਰਦੇ ਹੋ ਸੋ ਚਾਪਲੂਸ ਚਮਚੇ ਅਤੇ ਚੁਗਲਖੋਰ ਇਹ ਮੇਰੇ ਖਿਆਲ ਤਿੰਨੇ ਭਰਾ ਹੀ ਨੇ ਜੁੜਵਾ ਭਰਾ ਨਹੀਂ ਹੋਏਗਾ ਤਾਂ ਉਹਦਾ ਭਰਾ ਹੋਣਗੇ ਸਕੇ ਭਰਾ ਨਹੀਂ ਹੋਣਗੇ ਚਾਚੇ ਤਾਇਆਂ 'ਚ ਹੋਣਗੇ ਚਾਪਲੂਸ ਸਾਨੂੰ ਹਰ ਜਗ੍ਹਾ ਮਿਲ ਜਾਂਦੇ ਨੇ ਖਾਸ ਤੌਰ 'ਤੇ ਅੱਛਾ ਇੱਕ ਮੈਂ ਦੇਖ ਰਿਹਾ ਸੀ ਸੀਰੀਅਲ ਹਿੰਦੀ ਦਾ ਮੈਂ ਹੈਰਾਨ ਹੋ ਗਿਆ ਉਹਦੇ ਵਿੱਚ ਔਰ ਉਹ ਆਮ ਜ਼ਿੰਦਗੀ ਦੇ ਵਿੱਚ ਵੀ ਹੈਗੇ ਨੇ ਉਹ ਆਮ ਜ਼ਿੰਦਗੀ 'ਚ ਵੀ ਬਹੁਤ ਨੇ ਬੰਦਾ ਬੌਸ ਕੋਲ ਤਾਂ ਹੋਰ ਹੈ ਬੌਸ ਕੋਲ ਹੋਰ ਹੈ ਅਤੇ ਬਾਹਰ ਜਾਵਾਂ ਹੋਰ ਹੈ ਅੱਛਾ ਬੌਸ ਨੂੰ ਇਹ ਲੱਗਦਾ ਵੀ ਜੋ ਹੁਣ ਮੇਰੇ ਸਾਹਮਣੇ ਹੈਗਾ ਇਹ ਤਾਂ ਬੰਦਾ ਹੀ ਇੱਦਾਂ ਦਾ ਇਹ ਤਾਂ ਕੁਛ ਕਰ ਹੀ ਨਹੀਂ ਸਕਦਾ ਜੇ ਕੋਈ ਉਹਦੀ ਸ਼ਿਕਾਇਤ ਵੀ ਕਰਦਾ ਬਾਹਰ ਭਾਈ ਇਹ ਬੰਦਾ ਐਂ ਕਰਦਾ ਅਤੇ ਉਹ ਕਹਿੰਦੇ ਵੀ ਉਹ ਮੰਨਦਾ ਹੀ ਨਹੀਂ ਕਹਿੰਦੇ ਵੀ ਨਹੀਂ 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 ਉਹ ਬੰਦਾ ਇੱਦਾਂ ਕਰ ਹੀ ਨਹੀਂ ਸਕਦਾ ਪਰ ਉਹ ਅਖੀਰ ਨੂੰ ਤਾਂ ਖੈਰ ਭਾਂਡਾ ਫੁੱਟਦਾ ਹੀ ਹੈਗਾ ਸੋ ਚਾਪਲੂਸ ਜਿਹੜੇ ਹੈਗੇ ਨੇ ਚਾਪਲੂਸ ਬੰਦੇ ਦਾ ਨੁਕਸਾਨ ਵੀ ਬਹੁਤ ਕਰ ਦਿੰਦੇ ਨੇ ਫਾਇਦਾ ਤਾਂ ਮੈਨੂੰ ਲੱਗਦਾ ਨਹੀਂ ਕਰਦੇ ਹੋਣਗੇ ਚਾਪਲੂਸਾਂ ਬਾਰੇ ਅੱਜ ਗੱਲ ਕਰਨੀ ਹੈ ਚਮਚਿਆਂ ਬਾਰੇ ਗੱਲ ਕਰਨੀ ਹੈ ਖਾਸ ਤੌਰ 'ਤੇ ਚੁਗਲਖੋਰਾਂ ਬਾਰੇ ਗੱਲ ਕਰਨੀ ਹੈ ਔਰ ਬਹੁਤ ਸਾਰੇ ਆ ਹੁਣ ਜੇ ਅਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ ਤਾਂ ਸਿਆਪੇ ਵਾਲੇ ਤਾਂ ਚੁਗਲਖੋਰ ਦੇ ਪਏ ਹੋਏ ਆ ਨਾ ਜਾਂ ਚਾਪਲੂਸੀ ਦੇ ਪਏ ਹੋਏ ਆ ਹੁਣ ਕਹਿੰਦੇ ਵੀ ਉਹ ਇਹਨਾਂ ਦਾ ਹੋ ਗਿਆ ਵੀ ਕੈਪਟਨ ਸਾਹਿਬ ਵੀ ਕਰਨਗੇ ਚੋਣਾਂ ਲੜਨਗੇ ਅਤੇ ਸਿੱਧੀ ਨੂੰ ਡਿਪਟੀ ਮੁੱਖ ਮੰਤਰੀ ਅਤੇ ਜਾਂ ਫਿਰ ਚੋਣ ਕੰਪੇਨ ਦਾ ਇੰਚਾਰਜ ਲਾ ਦੇਣਗੇ ਅਤੇ ਪਰ ਹੁਣ ਉਹਨੂੰ ਮੈਨੂੰ ਸਮਝ ਨਹੀਂ ਆਉਂਦੀ ਜੇ ਡਿਪਟੀ ਮੁੱਖ ਮੰਤਰੀ ਲਾ ਵੀ ਦਿੱਤਾ ਕੱਲ੍ਹ ਨੂੰ ਕਾਂਗਰਸ ਸਰਕਾਰ ਆ ਵੀ ਗਈ ਫਿਰ ਸਿੰਘ ਨਾ ਫਸੇ ਤਾਂ ਤੁਸੀਂ ਮੈਨੂੰ ਕਿਉਂ ਸਿੰਘ ਫਸਣੇ ਹੀ ਫਸਣੇ ਡਿਪਟੀ ਮੁੱਖ ਮੰਤਰੀ ਨੇ ਕਹਿਣਾ ਮੈਂ ਵੀ ਡਿਪਟੀ ਮੁੱਖ ਮੰਤਰੀ ਮੇਰੀ ਵੀ ਚੱਲਣੀ ਚਾਹੀਦੀ ਆ ਉਹਨੇ ਕਹਿਣਾ ਵੀ ਨਹੀਂ ਕੈਪਟਨ ਇੱਕ ਹੀ ਹੋਤਾ ਹੈ ਅਤੇ ਫਿਰ ਕੈਪਟਨ ਕੀ ਕਰਦੇ ਕੀ ਨਹੀਂ ਕਰਦੇ ਬਾਅਦ ਦੇ ਵਿੱਚ ਪਤਾ ਲੱਗਦਾ ਸੋ ਪੋਲੀਟੀਕਲ ਪਾਰਟੀਆਂ ਦੀ ਵੀ ਅਸੀਂ ਗੱਲ ਕਰਾਂਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਚਮਚੇ ਚਾਪਲੂਸ ਅਤੇ ਚੁਗਲਖੋਰਾ ਬਾਰੇ ਇਹਨਾਂ ਕੋਲ ਬਚਣਾ ਚਾਹੀਦਾ ਚਾਪਲੂਸਾਂ ਦੀ ਗੱਲ ਕਰੀਏ ਚਮਚਿਆਂ ਦੀ ਗੱਲ ਕਰੀਏ ਬੜੇ ਲੋਕ ਤਾਂ ਉਹਨਾਂ ਨੂੰ ਦੇਖ ਕੇ ਖੁਸ਼ ਹੀ ਹੋ ਜਾਂਦੇ ਨੇ ਬਹੁਤ ਖੁਸ਼ ਹੁੰਦੇ ਚਾਹ ਚੜ੍ਹ ਜਾਂਦਾ ਜਦੋਂ ਹੁਣ ਕਿਸੇ ਨੇ ਤਾਰੀਫ ਕਰਨੀ ਉਹ ਹੀ ਬਿਨਾਂ ਗੱਲ ਤੋਂ ਤਾਰੀਫ ਕਰਨੀ ਔਰ 200% ਪੋਲੀਟੀਕਲ ਲੀਡਰਾਂ ਦੀ ਗੱਲ ਕਰੀਏ ਚਾਹੇ ਅਸੀਂ ਮੋਦੀ ਦੀ ਗੱਲ ਕਰ ਲਈਏ ਕੈਪਟਨ ਦੀ ਗੱਲ ਕਰ ਲਈਏ ਵੱਡੇ ਲੀਡਰਾਂ ਦੀ ਗੱਲ ਕਰ ਲਈਏ ਉਹਨਾਂ ਦੇ ਦੁਆਲੇ 200 ਬੰਦੇ ਦਾ ਇੱਕ ਚਾਪਲੂਸਾਂ ਦਾ ਐਸਾ ਝੁੰਡ ਬਣ ਜਾਂਦਾ ਕਿ ਉਹਨਾਂ ਨੂੰ ਅਸਲੀਅਤ ਨਜ਼ਰ ਆਉਣ ਹੀ ਨਹੀਂ ਦਿੰਦੇ ਉਹਨਾਂ ਤੱਕ ਅਸਲੀਅਤ ਪਹੁੰਚਣ ਹੀ ਨਹੀਂ ਦਿੰਦੇ ਉਹਨਾਂ ਤੱਕ ਨਹੀਂ ਨਹੀਂ ਉਹ ਤਾਂ ਝੂਠ ਮਾਰਦਾ ਉਹ ਝੂਠ ਬੋਲਦਾ ਔਰ ਉਹਨਾਂ ਕੋਲ ਉਹ ਜਦੋਂ ਅਸਲੀਅਤ ਨਹੀਂ ਪਹੁੰਚਦੀ ਤਾਂ ਇਹਦਾ ਮਤਲਬ ਉਹਨਾਂ ਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਵੀ ਆਹ ਗੱਲ ਹੋ ਰਹੀ ਕਰ ਅੱਜ ਕੱਲ੍ਹ ਤਾਂ ਹੁਣ ਮੀਡੀਆ ਸੋਸ਼ਲ ਮੀਡੀਆ ਆ ਗਿਆ ਅੱਜ ਕੱਲ੍ਹ ਤਾਂ ਐਸੀ ਗੱਲ ਨਹੀਂ ਰਹੀ ਪਰ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਕਾਫੀ ਚੀਜ਼ਾਂ ਹਾਵੀ ਸੀਗੀਆਂ ਅਤੇ ਬ੍ਰੇਕ ਇੱਕ ਲੈਂਦੇ ਹਾਂ ਜੀ ਬ੍ਰੇਕ ਤੋਂ ਬਾਅਦ ਫਿਰ ਆਪਾਂ ਗੱਲਾਂ ਸਿਲਸਿਲਾ ਕਰ ਲਾਂਗੇ ਸ਼ੁਰੂ ਅੱਜ ਚਮਚੇ ਅਤੇ ਚਾਪਲੂਸ ਅਤੇ ਚੁਗਲਖੋਰ ਇਹ ਆਪਾਂ ਤਿੰਨ ਚੱਚੇ ਯਾਨੀ ਕਿ ਚੱਕੇ ਅੱਜ ਤਿੰਨ ਚੱਚੇ ਚੱਕੇ ਆ ਅਤੇ ਕਾਫੀ ਅਹਿਮ ਅਤੇ ਬਹੁਤ ਮਹੱਤਵਪੂਰਨ ਤਿੰਨੋਂ ਹੀ ਤਿੰਨਾਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ ਹੈ ਤਿੰਨਾਂ ਬਿਨਾਂ ਸਰਕਾਰਾਂ ਨਹੀਂ ਚੱਲਦੀਆਂ ਅਤੇ ਤਿੰਨਾਂ ਬਿਨਾਂ ਘਰਾਂ ਦੇ ਘਰ ਨਹੀਂ ਚੱਲਦੇ ਤਿੰਨਾਂ ਬਿਨਾਂ ਸੰਸਥਾਵਾਂ ਨਹੀਂ ਚੱਲਦੀਆਂ ਸਾਰੇ ਹਰ ਜਗ੍ਹਾ ਮੌਜੂਦ ਹੁੰਦੇ ਨੇ ਕੀ ਵਿਚਾਰ ਨੇ ਤੁਹਾਡੇ ਇਹਦੇ ਬਾਰੇ ਆਪਾਂ ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਹੋਠੀ ਅਗਰ ਅਵੇਲੇਬਲ ਹੋਇਆ ਤਾਂ ਉਹਦੀ ਕਾਲ ਲੈ ਕੇ ਉਹਨਾਂ ਗੱਲਬਾਤ ਥੋੜ੍ਹੀ ਦੇਰ ਕਰਕੇ ਨਾਲ ਨਾਲ ਤੁਹਾਡੀਆਂ ਕਾਲਾਂ ਸ਼ੁਰੂ ਕਰ ਦਾਂਗੇ ਪਰ ਫਿਲਹਾਲ ਬ੍ਰੇਕ ਲੈਂਦੇ ਹਾਂ ਜੀ ਦੇਖਦੇ ਰਹੋ ਦੱਸ ਪੰਜਾਬੀ ਬ੍ਰੇਕ ਤੋਂ ਬਾਅਦ ਹਾਜ਼ਰ ਆ ਜੀ ਇੱਕ ਵਾਰ ਫਿਰ ਗੱਲਬਾਤ ਸ਼ੁਰੂ ਕੀਤੀ ਸੀ ਆਪਾਂ ਚਮਚੇ ਚਾਪਲੂਸ ਅਤੇ ਚੁਗਲਖੋਰਾਂ ਦੀ ਔਰ ਜਿਹੜੇ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਪਾਏ ਜਾਂਦੇ ਨੇ ਕੀ ਵਿਚਾਰ ਨੇ ਤੁਹਾਡੇ ਇਹਨਾਂ ਬਾਰੇ ਤੁਹਾਡੇ ਵਿਚਾਰ ਵੀ ਲਵਾਂਗੇ ਤੁਸੀਂ ਜਦ ਤੱਕ ਕਾਲ ਕਰ ਲਓ ਅਤੇ ਉਨੀ ਦੇਰ ਮੈਂ ਦਵਿੰਦਰ ਹੋਠੀ ਸਾਹਿਬ ਹੈਗੇ ਨੇ ਮੇਰੇ ਨਾਲ ਫੋਨ ਲਾਈਨ 'ਤੇ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ ਬੈਠੇ ਤਾਂ ਮੇਰੇ ਖਿਆਲ ਰਾਜ ਜੀ ਕਿਤੇ ਟਰੱਕ 'ਤੇ ਅਤੇ ਚਲੋ ਗੱਲਬਾਤ ਨਾਲੇ ਕਵਿਤਾ ਸੁਣ ਲੈਣ ਨਾਲੇ ਇਹਨਾਂ ਨਾਲ ਗੱਲ ਕਰ ਲੈਂਦੇ ਹੋਠੀ ਸਾਹਿਬ ਗੁੱਡ ਮਾਰਨਿੰਗ ਹਾਂਜੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਜੀ ਗੁੱਡ ਮਾਰਨਿੰਗ ਮਾਰਨਿੰਗ ਵੀ ਕਿਤੇ ਨਾ ਕਿਤੇ ਹੋ ਗਈ ਸਵਾਗਤ ਆਸਟ੍ਰੇਲੀਆ ਤੋਂ ਵਾਵਾ ਗੁੱਡ ਮਾਰਨਿੰਗ ਹੋਈ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ
ਹਾਂਜੀ ਹਾਂਜੀ ਭਾਰਤ ਵਿੱਚ ਵੀ ਹੁਣ ਵਾਲੀ ਹੋਣੀ ਹੈ ਜਾਂ ਹੋ ਗਈ ਹੋਣੀ ਆ ਭਾਰਤ ਹੋ ਗਈ ਆਪਾਂ ਇਹਨਾਂ ਦੇ ਚਮਚਾਂ ਦੇ ਪਿੱਛੇ ਕਰਨ ਤੋਂ ਪਹਿਲਾਂ ਆਪਣੇ ਜਿਹੜੇ ਕੈਨੇਡਾ ਵਾਲੇ ਭੈਣ ਭਰਾ ਉਹਨਾਂ ਨੂੰ ਇੱਕ ਵਾਰੀ ਅੱਜ ਕੈਨੇਡਾ ਦੇ ਦਈਆਂ ਬਹੁਤ ਬਹੁਤ ਮੁਬਾਰਕਾਂ ਜੀ ਵਧਾਈਆਂ ਬਹੁਤ ਚੜ੍ਹਦੀ ਕਲਾ ਆਪਣਾ ਵੀ ਆਉਣ ਵਾਲਾ 4 ਜੁਲਾਈ ਨੂੰ ਹੈ ਅਮਰੀਕਾ ਦਾ ਵੀ ਹਾਂਜੀ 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 ਅਗਲੇ ਹਫ਼ਤੇ ਆਪਣਾ ਵੀ ਤੇ ਇਸੇ ਹਫ਼ਤੇ ਆਪਣਾ ਵੀ ਆ ਗਿਆ 2-4 ਦਿਨ ਤੇ ਲੈਥਰੋਪ ਦਾ ਵੀ ਅੱਜ ਬਰਥਡੇ 32 ਸਾਲਾਂ ਦਾ ਹੋ ਗਿਆ ਮੁੰਡਾ 32 ਅੱਛਾ 32 ਸਾਲ ਦਾ ਹੀ ਹੋਇਆ ਸ਼ਹਿਰਾਂ ਦਾ ਹਾਂ ਲੈਥਰੋ ਹਾਂ 1 ਜੁਲਾਈ 1999 ਨੂੰ ਬਣਿਆ ਸੀ ਸਿਟੀ ਹੈ ਕਿਆ ਬਾਤ ਆ ਠੀਕ ਆ ਬਈ ਤੁਹਾਨੂੰ ਵੀ ਮੁਬਾਰਕਾਂ ਬਾਈ ਲੈਥਰੋ ਬਾਕੀ ਮੈਂ ਤਾਂ ਜਿਹੜੇ ਹੁਣ ਮੈਂ ਤਾਂ ਜਿਹੜੇ ਬਿਜਲੀ ਦੇ ਕੱਟ ਲੱਗੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਇੰਡੀਆ ਪੰਜਾਬ ਹੈਗੇ ਨੇ ਜਿਹੜੇ ਪੰਜਾਬ 'ਚ ਨਾ ਬਿਜਲੀ ਦੀ ਕੋਈ ਗੱਲ ਨਹੀਂ ਬਿਜਲੀ ਉੱਥੇ ਵਾਧੂ ਹੋ ਜਾਣੀ ਹੁਣ ਟੈਨਸ਼ਨ ਨਾ ਲਓ ਹੁਣ ਸਾਰੇ ਬਿਜਲੀ ਦੁਆਲੇ ਹੋਏ ਆ ਉੱਥੇ ਆਹੋ ਹੁਣ ਮੇਰਾ ਇੱਕ ਮਿੱਤਰ ਉਹ ਲਿਖਦਾ ਕਹਿੰਦਾ ਵੀ ਬਿਜਲੀ ਕਹਿੰਦਾ ਤੁਹਾਨੂੰ ਅੱਗੇ ਕਹਿੰਦਾ ਫ੍ਰੀ ਕਹਿੰਦਾ ਉੱਪਰ ਚਮਕਾ ਕਰੂਗੀ ਫ੍ਰੀ ਕਹਿੰਦਾ ਕੋਈ ਟੈਨਸ਼ਨ ਨਹੀਂ ਕਹਿੰਦਾ ਵਾਧੂ ਚਮਕਾ ਜਾਵਾਂਗੇ ਬਦਲਾ ਦੀ ਆਹੋ ਤੇ ਚੰਨੀ ਕਹਿੰਦਾ ਵੀ 300 ਤਾਂ ਅਸੀਂ ਕਰਨ ਵਾਲੇ ਸੀਗੇ ਤੇ ਮੈਂ ਕੋਈ ਹੁਣ ਕਰ ਦਿਓ ਹੁਣ ਹੈਗੇ 5 ਮਹੀਨੇ ਹਜੇ ਜਿਹੜੇ ਮੰਤਰੀ ਕਰਦੇ ਉਹਨਾਂ ਨੇ ਦੇਖੋ ਉਹ ਕਰ ਦੇਣੇ ਉਹਨੇ ਕਿਉਂਕਿ ਉਹ ਜਿਹੜਾ ਜਦੋਂ ਉਹਨੇ ਕੇਜਰੀਵਾਲ ਨੇ ਬਿਆਨ ਨਹੀਂ ਦਿੱਤਾ ਨਾ ਵੀ ਮੈਂ ਫ੍ਰੀ ਕਰਨੀ ਆ ਬਾਦਲ ਕਹਿੰਦੇ ਅਸੀਂ ਤਾਂ ਪਹਿਲਾਂ ਫ੍ਰੀ ਕੀਤੀ ਆ ਮੋਟਰਾਂ ਦੇ ਬਿੱਲ ਮਾਫ਼ ਜੇ ਉਹ ਹਨ ਉਹ ਕਹਿੰਦਾ ਅਸੀਂ ਪਹਿਲਾਂ ਕੀਤੀ ਆ ਨਹੀਂ ਇੱਕ ਵਾਰੀ ਜਿਹੜਾ ਦਿਲ ਦੀ ਧੜਕਣ ਤੇਜ਼ ਹੋਈ ਹੈ ਇੱਕ ਵਾਰੀ ਤਾਂ ਦਿਲ ਦੀ ਧੜਕਣ ਤੇਜ਼ ਹੋ ਗਈ ਤਾਂ ਦੋ ਫੇਰੀਆਂ ਨਾਲ ਕਿਉਂਕਿ ਚੱਕਰ ਇਹ ਆ ਉਹ ਹਜੇ ਨਵਾਂ ਕਰਕੇ ਜਾਂ ਉਹਨੇ ਥੋੜਾ ਕੰਮ ਕੀਤਾ ਕਰਕੇ ਲੋਕੀ ਥੋੜਾ ਜਿਹਾ ਉੱਤੇ ਯਕੀਨ ਕਰਦੇ ਆ ਹਨਾ ਬਾਅਦ 'ਚ ਕੀ ਕਰਦਾ ਕੀ ਨਹੀਂ ਉਹ ਤਾਂ ਵੱਖਰੀਆਂ ਗੱਲਾਂ ਹਨਾ ਹਾਂ ਨਹੀਂ ਪਰ ਉੱਥੇ ਕਿੰਨੇ ਮੇਰੇ ਖਿਆਲ 3 ਟਰਮ ਤੀਜੀ ਟਰਮ ਚੱਲਦੀ ਉੱਥੇ ਦਿੱਲੀ ਹਾਂਜੀ ਹਾਂ ਤੇ ਫਿਰ ਕੰਮ ਕੀਤਾ ਕਰਕੇ ਹੀ ਯਾਰ ਐਂ ਥੋੜ੍ਹੀ ਕੋਈ ਕੀਤਾ ਉੱਥੇ ਫਿਰ ਉਹੀ ਨਾ ਉੱਥੇ ਭਰੋਸਾ ਹੋ ਜਾਂਦਾ ਜਿਹੜੀ ਉਹ ਗੱਲ ਕਹਿੰਦਾ ਉੱਥੇ ਯਕੀਨ ਹੈ ਕਿ ਦੂਜੇ ਜਾਣੇ ਕੋਈ ਵਾਅਦਾ ਕਰਦੇ ਤਾਂ ਆਸਾ ਆਉਣ ਲੱਗ ਪੈਂਦਾ ਜਦੋਂ ਦੂਜੇ ਕੋਈ ਵਾਅਦਾ ਕਰਦੇ ਨਾ ਉਹਦਾ ਆਸਾ ਆਉਣ ਲੱਗ ਪੈਂਦਾ ਤਾਂ ਹੀ ਆਪ ਆ ਕੇ ਅਨਾਊਂਸ ਕੀਤਾ ਭਗਵੰਤ ਮਾਨ ਤੋਂ ਅਨਾਊਂਸ ਨਹੀਂ ਕਰਾਇਆ ਲੋਕਾਂ ਨੂੰ ਆਸਾ ਆ ਜਾਣਾ ਅੱਜ ਲੈਣਾ ਸੀ ਫੋਨ ਤੇ ਮੈਂ ਮੁੜ ਕੇ ਮੈਂ ਬਿਜ਼ੀ ਹੋ ਗਿਆ ਭਗਵੰਤ ਮੇਰੇ ਖਿਆਲ ਦਿੱਲੀ ਤੋਂ ਨਹੀਂ ਗਿਆ ਅੱਜ ਚਲੋ ਖੈਰ ਅਸੀਂ ਜਿਹੜੀ ਆਪਾਂ ਗੱਲ ਕਰਦੇ ਹਾਂ ਪਿਛਲੇ ਦਿਨਾਂ 'ਚ ਕਾਫੀ ਹਲਚਲ ਹੋਈ ਆ ਉਸ ਤੋਂ ਬਾਅਦ ਆਪਾਂ ਅੱਜ ਆਏ ਇਕੱਠੇ ਹੋਏ ਹਾਂ 32 ਵੀ 300 ਯੂਨਿਟ ਮਿਲ ਗਈ ਫਰੀ ਅਤੇ ਲੈਪਟੋਪ ਵੀ ਪਹਿਲਾਂ ਮੇਰੇ ਖਿਆਲ ਕਾਫੀ ਮਿਲ ਗਏ ਨੇ ਸਮਾਰਟਫੋਨ ਵੀ ਮਿਲ ਗਏ ਨੇ ਅਤੇ ਆਟਾ ਉੱਟਾ ਤੇ ਮੈਡੀਰੀਆ ਮਿਲਦਾ ਤਾਂ ਹੁਣ ਉਹ ਤਾਂ ਇਹ ਅਨਾਊਂਸ ਕਰਨਗੇ ਅਕਾਲੀ ਦਲ ਵਾਲੇ ਵੀ ਅਸੀਂ ਗੁੰਨਿਆ ਹੋਇਆ ਆਟਾ ਦੇਵਾਂਗੇ ਤੁਹਾਨੂੰ ਗੁੰਨਣਾ ਨਹੀਂ ਪਊਗਾ ਹਾਂਜੀ ਹਾਂਜੀ ਬਾਕੀ ਉਹਨਾਂ ਦੇ ਜਿਹੜੇ ਬੰਦੇ ਕਿਸੇ ਵੀ ਪਾਰਟੀ ਦੇ ਬੰਦੇ ਸਾਰੀਆਂ ਪਾਰਟੀਆਂ ਦੇ ਇੱਥੇ ਹੈਗੇ ਆ ਉਹਨਾਂ ਨੇ ਕਰ ਦੇਣਾ ਪ੍ਰਮੋਟ ਉਸੇ ਜੀ ਨੂੰ ਨਹੀਂ ਸਾਰੇ ਸਾਰੀਆਂ ਪਾਰਟੀਆਂ ਦੇ ਸਾਰੇ ਆਪਣੇ ਮਿੱਤਰ ਨੇ ਸਾਡੇ ਤਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਤੋਂ ਜਿਹੜੇ ਬਾਹਲੇ ਪੱਕੇ ਕੱਟਣ ਦੇ ਉਹ ਵੀ ਸਾਡੇ ਮਿੱਤਰ ਹੈਗੇ ਨੇ ਦੱਸਦੇ ਰਹਿੰਦੇ ਅੰਦਰਲੀਆਂ ਗੱਲਾਂ ਵੀ ਹਾਂਜੀ ਹਾਂਜੀ ਬਸ ਤੇ ਹੋ ਸਕਦਾ ਤੁਹਾਨੂੰ ਤੁਹਾਡੇ ਕੋਲ ਪੁਖਤਾ ਜਾਣਕਾਰੀ ਹੋਵੇ ਗੁੰਨੇ ਆਟਾ ਹੀ ਦੇਣਾ ਆ ਨਹੀਂ ਸ਼ੁਰੂ ਹੋ ਗਿਆ ਹੁਣ 5-6 ਮਹੀਨੇ ਰਹਿ ਗਏ ਆ ਤੇ ਰੌਣਕ ਮੇਲਾ ਸ਼ੁਰੂ ਹੋ ਗਿਆ ਤੇ ਜਦੋਂ ਐਤਕੀ ਗੁੰਨਿਆ ਦੇਣਗੇ ਤੇ ਅਗਲੀ ਵਾਰੀ ਕਹਿਣਗੇ ਤੇ ਫੇਰ ਨੂੰ ਤਾਂ ਮੂਲੀਆਂ ਵਾਲੇ ਪਰੋਸੇ ਦੁਪਹਿਰ ਨੂੰ ਆਲੂ ਵਾਲੇ ਪਜਾਉਂਗੇ ਹਾਂ ਇਹ ਵੀ ਹੋ ਜਾਣਾ ਦੇਖੋ ਜਿਹੜੀ ਚਲੋ ਜਿਹੜੇ ਚਲੋ ਪਾਰਟੀਆਂ ਵੀ ਹੁੰਦੀਆਂ ਪਾਰਟੀਆਂ ਦੇ ਸਪੋਰਟਰ ਵੀ ਹੁੰਦੇ ਉਹ ਇੱਕ ਆਪਣੇ ਤਾਂ ਹੁੰਦਾ ਅਲੱਗ ਹੁੰਦਾ ਆ ਇੱਕ ਜਿਹੜਾ ਤੁਸੀਂ ਗੱਲ ਕਰਨਾ ਵੀ ਚਮਚਿਆਂ ਦੀ ਅੱਛਾ ਮੈਂ ਥੋੜ੍ਹੀ ਜਿਹੀ ਗੱਲ ਮੇਰੇ ਦਿਮਾਗ 'ਚ ਇੱਕ ਆਈ ਹੋਰ ਇਹਨਾਂ ਇਲੈਕਸ਼ਨ ਨਾਲ ਸੰਬੰਧਿਤ ਹਾਂਜੀ ਜਿਵੇਂ ਕਹਿੰਦੇ ਵੀ ਆਹ ਫ੍ਰੀ ਦੇਵਾਂਗੇ ਉਹ ਫ੍ਰੀ ਦੇਵਾਂਗੇ ਮੇਰੇ ਹਿਸਾਬ ਦੇ ਨਾਲ ਅਗਰ ਚੋਣ ਕਮਿਸ਼ਨਰ ਖੈਰ ਉਹ ਤਾਂ ਹੈ ਹੀ ਸੈਂਟਰ ਸਰਕਾਰ ਦਾ ਹੁੰਦਾ ਉਹ ਅਨਾਊਂਸ ਕਰ ਵੀ ਹਾਂ ਵੋਟ ਹਰ ਬੰਦਾ ਪਾਓ ਜਿਹੜਾ ਵੋਟ ਪਾ ਕੇ ਸਾਨੂੰ ਕੁਝ ਦਿਖਾਊਗਾ ਉਹਨੂੰ ਅਸੀਂ ਦੇਵਾਂਗੇ ਵੋਟ ਪਾਉਣ ਦਾ ਦੇਣ ਵੋਟ ਪਾਰਟੀ ਨੂੰ ਪਾਉਣ ਦਾ ਨਹੀਂ ਦੇਖੋ ਮੇਰਾ ਨਿੱਜੀ ਮੰਨਣਾ ਇਹ ਆ ਭਾਜੀ ਹਾਂਜੀ ਮੇਰਾ ਆਪਣਾ ਇਹ ਕੋਈ ਸਹਿਮਤ ਮੈਂ ਕਹਿੰਦਾ ਨਹੀਂ ਕੋਈ ਸਹਿਮਤ ਹੋਵੇ ਜਾਂ ਗੱਲ ਸਹੀ ਆ ਮੇਰਾ ਵਿਸ਼ਵਾਸ ਉੱਥੇ ਇਹ ਹੈ ਕਿ ਜਦੋਂ ਤੇ ਮੁੱਖ ਮੰਤਰੀ ਦੀਆਂ ਚੋਣਾਂ ਹੁੰਦੀਆਂ ਜਾਂ ਸਟੇਟਾਂ ਦੀਆਂ ਹਨਾ ਉਹ ਤੇ ਗੰਢ ਤੁੱਪ ਕਰਕੇ ਉਹ ਦੇਖ ਲੈਂਦੇ ਆ ਵੀ ਚੜ੍ਹਾਈ ਕਿਹਦੀ ਆ ਉਹਨੂੰ ਬਣਾ ਦਿੰਦੇ ਆ ਉਹਨੂੰ ਕਰ ਦਿੰਦੇ ਆ ਮਤਲਬ ਦੂਜੇ ਵੀ ਜਿਹੜੇ ਦੂਜੀ ਪਾਰਟੀ ਜਿਵੇਂ ਪਿਛਲੀ ਵਾਰ ਹੋਇਆ ਉਹ ਪਿਛਲੀ ਵਾਰ ਤਾਂ ਕਲੀਅਰ ਹੀ ਹੋ ਗਈ ਸੀ ਗੱਲ ਹਾਂਜੀ ਹਾਂ ਐਤਕੀ ਵੀ ਹੋ ਸਕਦਾ ਕਲੀਅਰ ਹੋ ਸਕਦਾ ਵਿੱਚੋਂ ਜੇ ਰਲ ਰੁਲ ਗਿਆ ਤਾਂ ਫਿਰ ਆਮ ਆਦਮੀ ਪਾਰਟੀ ਵਾਲੇ ਕਿੱਧਰ ਭੱਜਣਗੇ ਉਹੀ ਨਾ ਤੇ ਪਰ ਮੈਂ ਜਿਹੜੀ ਗੱਲ ਕਰਨ ਲੱਗਾ ਸੀ ਮੈਂ ਪੂਰੀ ਗੱਲ ਇੱਦਾਂ ਜੀ ਵੀ ਜਦੋਂ ਤੋਂ ਇੱਦਾਂ ਹੁਣ ਉੱਥੇ ਮਮਤਾ ਜਿੱਤ ਗਈ ਆ ਇੱਥੇ ਕੈਪਟਨ ਜਿੱਤ ਗਈ ਜਾਂ ਅਕਾਲੀ ਦਲ ਜਿੱਤ ਗਈ ਆਮ ਪਰ ਜਦੋਂ ਉਹ ਪ੍ਰਧਾਨ ਮੰਤਰੀ ਬਣਨ ਦੀ ਵਾਰੀ ਆਉਣੀ ਆ ਉਦੋਂ ਫਿਰ ਇਹ ਵੀ ਆਪਦੇ ਰੰਗ ਦਿਖਾਉਣੇ ਆ ਕਿਉਂਕਿ ਜੇ ਹੁਣ ਜੇ ਇਹਨਾਂ ਦੇ ਵਿੱਚ ਵੀ ਆਪਣੇ ਸੀਐਮ ਦੀਆਂ ਵੋਟਾਂ ਵੀ ਦਿਖਾਉਣ ਲੱਗ ਪਏ ਨਾ ਇਹ ਵੀ ਆਪਦੇ ਰੰਗ ਫਿਰ ਲੋਕਾਂ ਨੇ ਮਤਲਬ ਕਿ ਬਿਲਕੁਲ ਹੀ ਰੌਲਾ ਪਾ ਦੇਣਾ ਕਾਫੀ ਲੋਕਾਂ ਦੇ ਵਿਚਾਰ ਇਹੀ ਨੇ ਵਿਚਾਰ ਕਿ ਉਦੋਂ ਪਹਿਲਾਂ ਇਹ ਰਾਜਨੀਤੀ ਦੀ ਇੱਕ ਚਾਲ ਹੀ ਹੈ ਰਾਜਨੀਤੀ ਵਿੱਚ ਹੀ ਹੈਗਾ ਵੀ ਉਦੋਂ ਪਹਿਲਾਂ ਦੋ ਇਲੈਕਸ਼ਨਾਂ ਜਿਹੜੀਆਂ ਹਾਰ ਜਾਓ
ਜੇ ਸੱਚੀ ਮੁੱਚੀ ਈਵੀਐਮ ਦੇ ਕਪਲੇ ਹੈਗੇ ਨੇ ਸੱਚੀ ਮੁੱਚੀ ਤੇ ਦੋ ਇਲੈਕਸ਼ਨਾਂ ਤੋਂ ਤੋਂ ਪਹਿਲਾਂ 24 ਤੋਂ ਪਹਿਲਾਂ ਦੋ ਤਿੰਨ ਇਲੈਕਸ਼ਨਾਂ ਤਾਂ ਹਾਰੂਗੇ ਹੋ ਸਕਦਾ ਯੂਪੀ ਦੀ ਇਲੈਕਸ਼ਨ ਵੀ ਭੇਟ ਚਾੜ ਦਿੰਦੇ ਦੀ ਮੁੱਖ ਦੀ ਗੱਲ ਆ ਜਿਹੜੀਆਂ ਥੱਲੇ ਸੀਐਮ ਦੀਆਂ ਵੋਟਾਂ ਕਿਤੇ ਵੀ ਹਾਰ ਸਕਦੇ ਆ ਉਹਨਾਂ ਨੂੰ ਉੱਥੋਂ ਬੜਾ ਜ਼ਿਆਦਾ ਨਹੀਂ ਉਹਨਾਂ ਨੇ ਉਨੀਆਂ ਕਿ ਰੱਖੀਆਂ ਜਿੰਨੀਆਂ ਚਾਹੀਦੀਆਂ ਕਿਉਂਕਿ ਜਦੋਂ ਮੇਨ ਪਾਵਰ ਉਹਨਾਂ ਦੇ ਕੋਲ ਆ ਜਿਹੜਾ ਮਰਜ਼ੀ ਹੋਵੇ ਉਹਨਾਂ ਦੀ ਮਰਜ਼ੀ ਨਾਲ ਹੀ ਚੱਲਣਾ ਪੈਣਾ ਹਨਾ ਹਾਂ ਬਿਲਕੁਲ ਚਲੋ ਤੇ ਬਾਕੀ ਉੱਥੇ ਇਹੀ ਸਿਸਟਮ ਚੱਲਦਾ ਬਾਕੀ ਇਦਾਂ ਗੱਲ ਕਰਦੇ ਵੀ ਇਹਦੀ ਗੱਲ ਦੇ ਵਿੱਚ ਥੋੜਾ ਜਿਹਾ ਭਰੋਸਾ ਲੱਗਦਾ ਕਿਉਂਕਿ ਇਹਨੇ ਕੰਮ ਕੀਤੇ ਹੁੰਦੇ ਲੋਕੀ ਯਕੀਨ ਕਰ ਜਾਂਦੇ ਆ ਤੇ ਦੂਜਿਆਂ ਨੂੰ ਭੱਜ ਦੜ ਪੈ ਜਾਂਦੀ ਆ ਬਿਲਕੁਲ ਹਾਂਜੀ ਜੀ ਤੇ ਆਪਾਂ ਗੱਲ ਕਰਦੇ ਸੀ ਚਮਚਿਆਂ ਦੀ ਹਨਾ ਚਮਚੇ ਤੇ ਤੁਸੀਂ ਕਹਿੰਦੇ ਚਾਪਲੂਸ ਤੇ ਤੀਜਾ ਕਿਹੜਾ ਸੀ ਚੁਗਲਖੋਰ ਫੇਰ ਉਹ ਸੋਰੀ ਕਹਿੰਦਾ ਤੇ ਫੇਰ ਪ੍ਰਿੰਕਾ ਗਾਂਧੀ ਦੇ ਨਾਰੇ ਜਿਹੜੇ ਲਾਉਂਦੇ ਦੇਖੋ ਉਹ ਮਤਲਬ ਕੇ ਲਹਿਰ ਦੇ ਵਿੱਚ ਕੋਈ ਫਿਲਮ ਦੇਖ ਕੇ ਆਇਆ ਹੋਣਾ ਪ੍ਰਿੰਕਾ ਚੋਪੜਾ ਦੀ ਚੁਗਲਖੋਰ ਉਹ ਤੇ ਇਹਨਾਂ ਚ ਥੋੜਾ ਬਾਹਰ ਤਾਏ ਚਾਚੇ ਦਾ ਮੁੰਡਾ ਆ ਗਿਆ ਹਨਾ ਪਰ ਜਿਹੜੇ ਚਮਚੇ ਆ ਤੇ ਦੂਜੇ ਜਿਹੜੇ ਆ ਇਹ ਦੋਨੇ ਇੱਕੋ ਚੀਜ਼ ਆ ਚਾਪਲੂਸ ਇਹ ਇੱਕੋ ਚੀਜ਼ ਆ ਇੱਕੋ ਸਿੱਕੇ ਦੇ ਦੋ ਪਹਿਲੂ ਤੇ ਇੱਕ ਏਦਾਂ ਦਾ ਰਲਿਆ ਮਿਲਿਆ ਬੰਦਾ ਨਾ ਜਿਹੜੀ ਆਪਾਂ ਗੱਲ ਕਰਨ ਲੱਗੇ ਏਦਾਂ ਦਾ ਰਲਿਆ ਮਿਲਿਆ ਬੰਦਾ ਹੁੰਦਾ ਚਮਚਾ ਵੀ ਤੇ ਚਾਪਲੂਸ ਵੀ ਤੇ ਚੁਗਲਖੋਰ ਵੀ ਉਹਨੂੰ ਸਿੱਧਾ ਜਥੇਦਾਰ ਦਾ ਫੋਨ ਆਉਂਦਾ ਵੀ ਬਾਈ ਫਲਾਣੇ ਥਾਂ ਤੇ ਰੈਲੀ ਆ ਤੇ ਨਾਰੇ ਮਾਰਨੇ ਆ ਤੇ ਬੰਦੇ ਇਕੱਠੇ ਕਰਕੇ ਲਿਆਉਣੇ ਆ ਅੱਛਾ ਵੱਧ ਤੋਂ ਵੱਧ ਤੇ ਉਹ ਕੀ ਕਰਦਾ ਇਲਾਕੇ ਚੋਂ ਸਾਰੇ ਬੰਦੇ ਇਕੱਠੇ ਕਰਕੇ ਜਿੰਨਾ ਕੁ ਹੁੰਦਾ ਵੀ ਉਹਨੂੰ ਖਰਚਾ ਬਰਚਾ ਵੀ ਖੁੱਲਾ ਕਰਦਾ ਗੱਡੀਆਂ 'ਚ ਜਿਹੜੇ ਕਹਿੰਦੇ ਵੀ ਅਸੀਂ ਬੱਸੇ ਨਹੀਂ ਜਾਣਾ ਉਹਨਾਂ ਨੂੰ ਤੇ ਕਰੋਨਾ ਆ ਬੱਸ ਦੇ ਵਿੱਚ ਨਹੀਂ ਜਾਣਾ ਉਹਨਾਂ ਨੂੰ ਤੇਲ ਵਾਸਤੇ ਪੈਸੇ ਦਿੰਦਾ ਵੀ ਆਹ ਫੜੋ ਕਾਰਡ ਜਾ ਕੇ ਪੰਪ ਤੇ ਦਿਖਾ ਦਿਓ ਪੰਪ ਤੇ ਦਿਖਾ ਦਿਓ ਟੈਂਕੀਆਂ ਭਰਾਓ ਸਾਰਾ ਕੋਈ ਨਜ਼ਾਰੇ ਲਓ ਹਨਾ ਉੱਧਰੋਂ ਕਿਸੇ ਗੁਰੂ ਘਰ ਦੀ ਕਮੇਟੀ ਨੂੰ ਆਰਡਰ ਲੱਗ ਜਾਂਦਾ ਜਥੇਦਾਰਾਂ ਵੱਲੋਂ ਵੀ ਲਓ ਜੀ ਇੰਨੀਆਂ ਸੰਗਤਾਂ ਦਾ ਲੰਗਰ ਚਾਹੀਦਾ ਚਲੋ ਜੀ ਸਾਰੀ ਤਿਆਰੀ ਹੋ ਜਾਂਦੀ ਆ ਉਹ ਬੰਦਾ ਲੋਕਾਂ ਨੂੰ ਇਕੱਠੇ ਕਰਦਾ ਰਹਿੰਦਾ ਤੇ ਬਾਅਦ ਚੋਂ ਕਹਿੰਦਾ ਵੀ ਜੇ ਘਰਵਾਲੀ ਨਾ ਗਏ ਤੇ ਨਾ ਗਏ ਤੇ ਮੇਰੀ ਪੂਰੀ ਬਾਣੀ ਨਹੀਂ ਉੱਥੇ ਹਨਾ ਕਿਸੇ ਨੇ ਮੰਨਣਾ ਹੀ ਨਹੀਂ ਵੀ ਬਾਹਰੋਂ ਲੈ ਕੇ ਆਇਆ ਵੀ ਉਹਨੂੰ ਵੀ ਲੈ ਕੇ ਚੱਲੀਏ ਉਹ ਥੋੜੀ ਹੁੰਦੀ ਆ ਅੜਬ ਜਿਹਾ ਸੁਭਾਅ ਦੀ ਵੀ ਛੱਡ ਪਰੇ ਕਹਿੰਦੀ ਕੁਛ ਨੀ ਮੇਰੇ ਨਾਮ ਉਹਨਾਂ ਤੋਂ ਜਾਇਆ ਹਨਾ ਨਹੀਂ ਉਹਨੂੰ ਹੁਣ ਮਨਾਉਣ ਲੱਗਦਾ ਕੀ ਕਹਿੰਦਾ ਕਹਿੰਦਾ ਪੁੱਟ ਭੋਲਾ ਕਹਿੰਦਾ ਵੋਟੀ ਨੂੰ ਨੀ ਗੱਲ ਸੁਣ ਬੱਲੀਏ ਚੱਲ ਆਪਾਂ ਰੈਲੀ ਚ ਜਕਾਰੇ ਲਾਉਣ ਚੱਲੀਏ ਕਹਿੰਦਾ ਮੋਹਰੇ ਬਹਿ ਕੇ ਆਪਾਂ ਉੱਥੇ ਝੰਡੀਆਂ ਹਿਲਾਵਾਂਗੇ ਤੇ ਗੁਰੂ ਘਰੋਂ ਆਇਆ ਲੰਗਰ ਕਹਿ ਲਾ ਕੇ ਖਾਵਾਂਗੇ ਕਹਿੰਦਾ ਖਾ ਕੇ ਜਕਾਰੇ ਤੇ ਜਕਾਰਾ ਛੱਡੀ ਜਾਵਾਂਗੇ ਤੇ ਕਹਿੰਦਾ ਫਿਰ 2500 ਰੁਪਏ ਨਾਲ ਠੋਕ ਕੇ ਦਿਹਾੜੀ ਵੀ ਲਿਆਵਾਂਗੇ ਤੇ ਫਟਾਫਟ ਉੱਠ ਕਹਿੰਦਾ ਲੋਕਾਂ ਨਾਲ ਰਲੀਏ ਚੱਲ ਆਪਾਂ ਰੈਲੀਆਂ 'ਚ ਨਾਰੇ ਲਾਉਣ ਚੱਲੀਏ ਤੇ ਉਹ ਕਹਿੰਦੀ ਗਰਮੀ ਬਹੁਤ ਆ ਕਹਿੰਦਾ ਲੈ ਏਸੀ ਵਾਲੀ ਬੱਸ ਦੇਖ ਭੇਜੀ ਸਰਕਾਰਾਂ ਨੇ ਤੇ ਆਪ ਸੱਦਾ ਭੇਜ ਕੇ ਬੁਲਾਇਆ ਜਥੇਦਾਰਾਂ ਨੇ ਕਹਿੰਦਾ ਇੱਕ ਇੱਕ ਬੱਸ ਕੋਲ ਤਿੰਨ ਤਿੰਨ ਪੇਟੀਆਂ ਸੰਤਰਾ ਮਾਲਟਾ ਬੋਰੀਆਂ 'ਚ ਲਪੇਟੀਆਂ ਕਹਿੰਦਾ ਖੜੀ ਦੱਸ ਸੋਚੀ ਜਾਣੀ ਕੀ ਹੁਣ ਚੱਲੀਏ ਨੀ ਚੱਲ ਆਪਾਂ ਰੈਲੀ 'ਚ ਜਕਾਰੇ ਲਾਉਣ ਚੱਲੀਏ ਉਹ ਫੇਰ ਅੜਦੀ ਕਹਿੰਦੀ ਨਾ ਬਈ ਬੱਸੇ ਨੀ ਜਾਣਾ ਕਹਿੰਦਾ ਡਰਦੀ ਜੇ ਭੀੜ ਤੋਂ ਆਪਾਂ ਇਕੱਲੇ ਜਾਵਾਂਗੇ ਟੌਰ ਨਾਲ ਆਪਾਂ ਕਾਰ ਆਪਣੇ ਲਈ ਜਾਵਾਂਗੇ ਕਹਿੰਦਾ ਜਥੇਦਾਰਾਂ ਦਾ ਦਿੱਤਾ ਹੋਇਆ ਕਾਰਡ ਦਿਖਾਵਾਂਗੇ ਤੇ ਫ੍ਰੀ ਵਿੱਚ ਟੈਂਕੀ ਪੈਟਰੋਲ ਦੀ ਭਰਾਵਾਂਗੇ ਐਵੇਂ ਖੜੀ ਨਾ ਤੂੰ ਖੜੀ ਖੜਕੀ ਨੇ ਜਾ ਮੇਰੇ ਕੰਨਾਂ ਵਿੱਚ ਟੱਲੀ ਗਈ ਨੀ ਚੱਲ ਆਪਾਂ ਰੈਲੀ 'ਚ ਜਕਾਰੇ ਲਾਉਣ ਚੱਲੀਏ ਕਹਿੰਦਾ ਉੱਥੇ ਖਾਸ ਖਾਸ ਬੰਦੇ ਕਹਿੰਦਾ ਆਪਾਂ ਖਾਸ ਬੰਦਿਆਂ 'ਚ ਆਉਂਦੇ ਹਾਂ ਉੱਥੇ ਆਮ ਲੋਕਾਂ ਕੋ ਨਹੀਂ ਹੈ ਆਪਾਂ ਕਹਿੰਦਾ ਉਹ ਹੀ ਚਮਚੇ ਕਹਿੰਦਾ ਉੱਥੇ ਖਾਸ ਖਾਸ ਬੰਦਿਆਂ ਨੂੰ ਖਾਸ ਹੀ ਰਵਾਇਤ ਆ ਖਾਸ ਖਾਸ ਬੰਦਿਆਂ ਨੂੰ ਖਾਸ ਹੀ ਰਵਾਇਤ ਆ ਕਈਆਂ ਲਈ ਭੁੱਕੀ ਆ ਤੇ ਕਈਆਂ ਲਈ ਸਮੈਕ ਆ ਕਹਿੰਦਾ ਕਈਆਂ ਦੀ ਤਾਂ ਰੈਲੀਆਂ 'ਚ ਰੋਜ਼ ਹੀ ਬੁਲਾਇਆ ਆ ਕਈਆਂ ਦੀ ਤਾਂ ਰੈਲੀਆਂ 'ਚ ਰੋਜ਼ ਹੀ ਬੁਲਾਇਆ ਤਾਂ ਕਹਿੰਦਾ ਸਾਰੀ ਦੁਨੀਆਂ 'ਚ ਚੱਲ ਗਈ ਤੂੰ ਖੜੀ ਇੱਥੇ ਇਕੱਲੀ ਨੀ ਚੱਲ ਆਪਾਂ ਰੈਲੀਆਂ 'ਚ ਨਾਰੇ ਲਾਉਣ ਚੱਲੀਏ ਕਹਿੰਦਾ ਹੁਣ ਦਵਾਂ ਤੈਨੂੰ ਮੈਂ ਸੱਚੀ ਗੱਲ ਦੱਸਣੀ ਜਦੋਂ ਫੇਰ ਨੀ ਤੁਰੀ ਨਾ ਕਹਿੰਦਾ ਚੱਲ ਸੱਚ ਸੁਣ ਲਾ ਤੇ ਮੇਰੇ ਨਾਲ ਚੱਲ ਪਏ ਤੈਨੂੰ ਜਾਣਾ ਹੀ ਪੈਣਾ ਕਿਉਂਕਿ ਏਦਾਂ ਬਣੀ ਨੀ ਸਾਰੇ ਲੋਕੀ ਮੈਂ ਕਿੱਥੇ ਕੀਤੇ ਕਹਿੰਦਾ ਹੁਣ ਦਵਾਂ ਤੈਨੂੰ ਗੱਲ ਸੱਚੋ ਸੱਚ ਦੱਸਣੀ ਕਹਿੰਦਾ ਖਾ ਪੀ ਕੇ ਫੇਰਾਂਗੇ ਢਿੱਡ ਉੱਤੇ ਹੱਥ ਨੀ ਕੋਈ ਜਿੱਤੇ ਕੋਈ ਹਾਰੇ ਆਪਾਂ ਲੈਣਾ ਕੀ ਆ ਫੇਰ ਨੂੰ ਕਾਰ ਭੁੱਕੀ ਦਾ ਰਾਤ ਨੂੰ ਲੈਣੀ ਪੀ ਆ ਕਹਿੰਦਾ ਬੜਾ ਚਿਰ ਹੋ ਗਿਆ ਬੜਾ ਚਿਰ ਹੋ ਗਿਆ ਏਦਾਂ ਹੀ ਰਹਿ ਜੀ ਆ ਕਹਿੰਦਾ ਇਕੱਲੀ ਜਿੰਦ ਆਈ ਆ
ਕੱਲੀ ਜਿੰਦ ਆਈ ਆ ਤੇ ਜਾਣੀ ਇੱਥੋਂ ਕੱਲੀਏ, ਚੱਲ ਆਪਾਂ ਰੈਲੀਆਂ 'ਚ ਨਾਅਰੇ ਲਾਉਣ ਚੱਲੀਏ, ਨਹੀਂ ਚੱਲ ਆਪਾਂ ਰੈਲੀ 'ਚ ਜੈਕਾਰੇ ਲਾਉਣ ਚੱਲੀਏ। ਵਾਹ ਜੀ ਵਾਹ, ਵਾਹ ਜੀ ਵਾਹ, ਵਾਕਈ। ਚਲੋ ਇਹ ਤਾਂ ਖੈਰ ਰੈਲੀਆਂ ਵਾਲੀ ਜਿਹੜੀ ਗੱਲ ਆ ਉਹਦੇ 'ਚ ਤਾਂ ਫਿਰ ਪੇਡ ਹੁੰਦਾ ਜਿਵੇਂ, ਤਾਂ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਇੱਕ ਆਪਾਂ ਵੀਡੀਓ ਪਿੱਛੇ ਜਾ ਪੇਡ ਵੀ ਕਿਹੜਾ ਸਿੱਧਾ ਉਹ ਏਟੀਐਮ 'ਚ ਪਾਉਂਦੇ ਆ, ਉਹ ਵੀ ਮੁਰੇ ਬੰਦੇ ਹੁੰਦੇ ਆ, ਚਮਚੇ ਹੁੰਦੇ ਜਿਹੜੇ ਪਹੁੰਚਾਉਂਦੇ ਆ। ਹਾਂ ਚਮਚੇ ਉਹੀ ਹੁੰਦੇ ਨੇ। ਇੱਕ ਵਾਰੀ ਤਾਂ ਉਹ ਦੇਖ ਰਹੇ ਸੀਗੇ ਅਤੇ ਉਹਨਾਂ ਨੂੰ ਪੁੱਛਿਆ, ਜਿਹੜੇ ਬੰਦੇ ਸੀ ਪਿੱਛੇ 5-7 ਸੀਗੇ ਬਿਹਾਰੀ ਬੰਦੇ ਸੀਗੇ ਕੋਈ, ਤਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀ ਕਿਹੜੀ ਪਾਰਟੀ ਨਾਲ ਆਏ ਆ। ਉਹਨਾਂ ਨੂੰ ਹੁਣ ਪੰਜਾਬ ਦੇ ਚੋਣ ਨਿਸ਼ਾਨਾ ਵਗੈਰਾ ਨਹੀਂ ਪਤਾ ਸੀ ਕਿਹੜੀ ਪਾਰਟੀ ਝੰਡਾ ਫੜਿਆ, ਜਿਹੜਾ ਪਤਾ ਨਹੀਂ, ਕਹਿੰਦੇ ਹਮੇ ਤਾਂ ਕੁਛ ਨਹੀਂ ਪਤਾ ਜੇ ਕੌਣ ਸਾ ਹੈ, ਕੌਣ ਸੀ ਪਾਰਟੀ ਕਾ ਹੈ। ਅਤੇ ਝੰਡੇ ਵਾਲੀ ਪਾਰਟੀ, ਇਨਕੇ ਇਸ ਪਾਰਟੀ ਕੇ ਸਾਥ ਆਏ ਹਮ, ਝੰਡਾ ਜਿਸ ਕਾ ਹੈ। ਤਾਂ ਇਹ ਹਾਲ ਹੈਗਾ ਪੰਜਾਬ ਦਾ ਬਥੇਰੀਆਂ। ਅਸੀਂ ਹੁਣ ਮੈਂ ਪਿੱਛੇ ਜੇ ਦਰਸ਼ਕਾਂ ਦੀਆਂ ਵੀ ਗੱਲਾਂ ਲਈਆਂ ਸੀ, ਇਸ ਮਾਮਲੇ 'ਚ ਬਹੁਤ ਗੱਲਬਾਤ ਹੋਈ ਹੈ। ਅਤੇ ਮਤਲਬ ਕਰੋਂਗੇ ਕੀ ਜਿਹੜਾ ਕਿ 2014 ਦੇ ਵਿੱਚ ਆਈ ਮੋਦੀ ਸਰਕਾਰ, 2014 ਦੇ ਵਿੱਚ ਪੈਟਰੋਲ ਮੇਰੇ ਖਿਆਲ 55 ਰੁਪਈਏ ਨੂੰ ਲੀਟਰ ਸੀਗਾ ਭਾਰਤ 'ਚ, ਹੁਣ 100 ਤੋਂ ਟੱਪ ਗਿਆ। ਅੱਜ ਫਿਰ ਮਹਿੰਗਾ ਹੋਇਆ ਪੈਟਰੋਲ 25 ਰੁਪਏ, ਅੱਜ ਗੈਸ ਸਿਲੰਡਰ ਮਹਿੰਗਾ ਹੋਇਆ ਉੱਥੇ, ਕੱਲ੍ਹ ਜਾਣੀ ਕਿ ਲਾ ਲਓ ਇੰਡੀਆ ਦੇ ਫਿਰ। ਅਤੇ ਜਿਹੜਾ ਕਿ ਉਦੋਂ ਮੇਰੇ ਖਿਆਲ ਸੀਗਾ ਕੁਛ 400 ਕੁਛ ਦਾ, ਅਤੇ ਹੁਣ ਹੈਗਾ 800 ਕੁਛ ਦਾ। ਹੱਦ ਹੋਈ ਜਾਂਦੀ ਉੱਥੇ ਹੱਦ, ਆਮ ਆਦਮੀ ਬੰਦੇ ਦਾ ਤਾਂ ਇੰਨਾ ਜ਼ਿਆਦਾ ਬੁਰਾ ਹਾਲ ਆ। ਚਮਚੇ ਜਿਹੜੇ ਨੇ ਉਹ ਵਧੀਆ ਖਾਈ ਖੁਈ ਜਾਂਦੇ ਨੇ ਚਮਚੇ, ਚਮਚੇ ਦਾ ਕੰਮ ਹੀ ਖਾਣਾ ਹੁੰਦਾ ਵੈਸੇ ਤਾਂ, ਖਵਾਉਣਾ ਹੁੰਦਾ ਚਮਚੇ ਦਾ ਕੰਮ, ਵੈਸੇ ਖਾਣਾ ਨਹੀਂ ਹੁੰਦਾ ਚਮਚੇ ਦਾ ਕੰਮ, ਜਿਹੜਾ ਅਸਲੀ ਚਮਚਾ ਉਹਦਾ ਕੰਮ ਤਾਂ ਖਵਾਉਣਾ ਹੁੰਦਾ, ਖਾਣਾ ਨਹੀਂ ਹੁੰਦਾ। ਇਹ ਜਿਹੜੇ ਚਮਚੇ ਨੇ ਉੱਥੇ ਕਸਮਾਨ ਬਹੁਤ ਪਿਆ ਆ, ਪਰ ਇਹ ਆ ਵੀ ਉਹਦਾ ਯਕੀਨ ਜਿਹਾ ਜਦੋਂ ਆਪਾਂ ਬਾਹਰੋਂ ਬੈਠੇ ਮੋਟੀ ਮੋਟੀ ਨਜ਼ਰ ਮਾਰੀਏ ਨਾ, ਯਕੀਨ ਜਿਹਾ ਨਹੀਂ ਹੈਗਾ ਉੱਥੇ। ਉੱਥੇ ਪਤਾ ਵੀ ਗੰਢ ਧੁੱਪ ਕਰਕੇ ਮਸ਼ੀਨਾਂ ਮਸ਼ੀਨਾਂ ਸਭ ਕੁਛ ਕਰਕੇ ਉਹ ਕੁਛ ਹੀ ਹੋਣਾ ਆ, ਨਹੀਂ ਤਾਂ ਸਾਰਿਆਂ ਨੂੰ ਪਤਾ ਵੀ ਜੀ ਉੱਥੇ ਇਮਾਨਦਾਰੀ ਨਾਲ ਵੋਟਾਂ ਪਾਉਣੀਆਂ, ਇਕੱਲੇ ਇਕੱਲੇ ਕੋਈ ਬੋਲੇ ਨਾ ਬੋਲੇ, ਅੰਦਰੋਂ ਹਰ ਬੰਦੇ ਨੂੰ ਪਤਾ ਵੀ ਜੇ ਇਮਾਨਦਾਰੀ ਨਾਲ ਵੋਟਾਂ ਪਈਆਂ ਤਾਂ ਪੰਜਾਬ 'ਚ ਕੌਣ ਜਿੱਤੂਗਾ, ਜੇ ਇਮਾਨਦਾਰੀ ਨਾਲ ਵੋਟਾਂ ਪਈਆਂ ਇਮਾਨਦਾਰੀ ਨਾਲ ਬਿਨਾਂ ਈਵੀਐਮ ਤੋਂ ਸੈਂਟਰ 'ਤੇ ਕੌਣ ਜਿੱਤੂਗਾ। ਬਿਲਕੁਲ ਬਿਲਕੁਲ ਬਿਲਕੁਲ, ਚਲੋ ਮਿਹਰਬਾਨੀ, ਥੈਂਕ ਯੂ ਭਾਅ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ, ਵਾਕਈ ਸਹੀ ਗੱਲ ਹੈ। ਔਰ ਵਿਸ਼ਵਾਸ ਨਹੀਂ ਹੈ ਕੁਛ ਜਿਹੜੀ ਈਵੀਐਮ ਦੀ, ਬਹੁਤ ਸਾਰੇ ਲੋਕ ਵੀ ਇਹੀ ਕਹਿ ਰਹੇ ਨੇ ਕਿ ਈਵੀਐਮ ਜਿਹੜਾ ਹੈਗੀ ਨਹੀਂ, ਉਹ ਉਹਨਾਂ ਨੇ ਪਹਿਲਾਂ ਨਹੀਂ ਵਰਤਣੀ, ਉਹ ਬਸ ਸੈਂਟਰ ਵੇਲੇ ਹੀ ਵਰਤਣੀ ਹੈ, ਕੋਈ ਬਾਕੀ ਕੁਛ ਪਤਾ ਨਹੀਂ। ਪਰ ਅਸੀਂ ਅੱਜ ਜਿਹੜੀ ਗੱਲ ਕਰ ਰਹੇ ਹਾਂ ਉਹ ਤੁਹਾਡੇ ਵਿਚਾਰ ਉੱਤੇ ਜ਼ਰੂਰ ਚਾਹੁੰਦੇ ਹਾਂ, ਕੀ ਕਹਿਣਾ ਚਾਹੁੰਦੇ ਹੋ। ਕਨੇਡਾ ਵਾਲੇ ਸਾਡੇ ਕਨੇਡਾ ਦੀ ਵਧਾਈ ਵੀ ਗੱਲ ਕਰ ਸਕਦੇ, ਕੋਈ ਕਰ ਸਕਦੇ ਨੇ, ਪਰ ਚਮਚੇ ਜਿਹੜੇ ਹੈਗੇ ਨੇ ਉਹ ਕਿੰਨਾ ਕੁ ਨੁਕਸਾਨ ਵੀ ਕਰ ਦਿੰਦੇ ਨੇ, ਜਾਂ ਚਮਚੇ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ, ਚਾਪਲੂਸ ਜਿਹੜਾ ਹੈਗਾ ਬੰਦਾ ਉਹ ਕਿੰਨਾ ਕੁ ਖਤਰਨਾਕ ਹੋ ਸਕਦਾ ਸਾਡੇ ਵਾਸਤੇ। ਪਰ ਮੈਨੂੰ ਲੱਗਦਾ ਨਹੀਂ ਅੱਜ ਕੱਲ੍ਹ ਐਸੀ ਕੋਈ ਗੱਲ ਹੈਗੀ, ਚਾਪਲੂਸ ਜਿਹੜਾ ਹੈਗਾ ਉਹਨੇ ਆਪਣਾ ਮਤਲਬ ਕੱਢਣਾ ਹੁੰਦਾ, ਚਾਪਲੂਸੀ ਉੰਨੀ ਦੇਰ ਹੁੰਦੀ ਹੈ ਜਿੰਨੀ ਦੇਰ ਕੰਮ ਨਹੀਂ ਨਿਕਲਦਾ, ਚਾਹੇ ਘਰਾਂ ਦੀ ਗੱਲ ਕਰ ਲਈਏ, ਘਰਾਂ ਦੇ ਵਿੱਚ ਵੀ ਉੰਨੀ ਵਾਰੀ ਜਦੋਂ ਕੋਈ ਕੰਮ ਕੁੰਮ ਹੋਵੇ, ਪੰਜਾਬ ਦੀ ਗੱਲ ਕਰਦੇ ਜਦੋਂ ਘਰ ਕੰਮ ਤੋਂ ਬੰਦਾ ਆਉਂਦਾ ਹੈ ਅਤੇ ਕੰਮ ਕੁੰਮ ਹੋਵੇ ਤਾਂ ਘਰਵਾਲੀ ਫਿਰ ਪਾਣੀ ਦਾ ਗਲਾਸ ਬਿਨਾਂ ਪੁੱਛੇ ਲੈ ਆਉਂਦੀ ਹੈ, ਅਤੇ ਨਹੀਂ ਤਾਂ ਉੱਦਾਂ ਪੁੱਛਦੀ ਹੁੰਦੀ ਪਾਣੀ ਲਿਆਵਾਂ, ਅਤੇ ਬੰਦਾ ਕਹਿੰਦਾ ਮੈਂ ਨਹੀਂ ਪੀਤਾ, ਅਤੇ ਉਦਣ ਫਿਰ ਬਿਨਾਂ ਪੁੱਛੇ ਹੀ ਪਾਣੀ ਪਹਿਲਾਂ ਆ ਜਾਂਦਾ ਹੁੰਦਾ, ਫਿਰ ਚਾਹ ਚੂ ਵੀ ਆ ਜਾਂਦੀ, ਅਤੇ ਫਿਰ ਕੰਮ ਜਿਹੜਾ ਚਾਪਲੂਸ ਪਹਿਲਾਂ ਕਰਕੇ, ਚਾਪਲੂਸ ਫਿਰ ਮੱਖਣ ਕਹਿੰਦੇ ਜੇ ਬਟਰਿੰਗ ਕਹਿੰਦੇ ਅਸੀਂ, ਬਟਰਿੰਗ ਕਰਕੇ ਅਤੇ ਫਿਰ ਹੀ ਕੰਮ ਹਰ ਹੱਲ ਹੁੰਦਾ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਲਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਮੈਂ ਅਤੇ ਨਾਲ ਦੀ ਨਾਲ ਆਪਾਂ ਕਾਲਾਂ ਵਾਲੇ ਪਾਸੇ ਚੱਲਦੇ ਹਾਂ, ਅਤੇ ਕਾਲਾਂ ਦੇ ਸਿਲਸਿਲਾ ਜਿਹੜਾ ਹੈਗਾ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹ ਲਗਭਗ ਚਮਚੇ ਜਿਹੜੇ ਹੈਗੇ ਨੇ, ਚਮਚਿਆਂ ਦੀ, ਚਾਪਲੂਸਾਂ ਦੀ ਦੁਨੀਆ ਇੱਕ ਵੱਖਰੀ ਤਰ੍ਹਾਂ ਦੀ ਦੁਨੀਆ ਹੈਗੀ ਆ। ਕੁਛ ਇੱਕ ਲੋਕਾਂ ਦੀ ਤਾਂ ਆਦਤ ਹੁੰਦੀ ਹੈ, ਸੁਭਾਅ ਇੱਦਾਂ ਦਾ ਹੁੰਦਾ ਅਤੇ ਸਹੀ ਹੁੰਦੇ ਨੇ ਅੰਦਰੋਂ ਵੀ, ਉਹ ਮਿੱਠਾ ਮਿੱਠਾ ਬੋਲਣਾ, ਮਿੱਠਾ ਬੋਲਣਾ ਹੋਰ ਚੀਜ਼ ਹੈ। ਫਿਰ ਚਾਪਲੂਸੀ ਕਿਸੇ ਦੀ ਕਰਨੀ, ਬਟਰਿੰਗ ਕਰਨੀ ਜਿਹੜੀ ਹੈ ਇੱਕ ਤਾਂ ਹੁੰਦੀ ਆ ਆਦਤ, ਇੱਕ ਹੁੰਦੀ ਆਪਣਾ ਕੰਮ ਕਢਾਉਣ ਵਾਸਤੇ, ਉਹਦੇ ਬਾਰੇ ਕੀ ਵਿਚਾਰ ਨੇ। ਸਾਡੇ ਨਾਲ ਧੀਰ ਸਾਹਿਬ ਜੁੜੇ ਨੇ, ਗੁਰਮੇਲ ਸਿੰਘ ਧੀਰ, ਉਹਨਾਂ ਕੋਲ ਪਹਿਲਾਂ ਜਾਣਦੇ ਹਾਂ ਜੀ ਕੈਨੇਡਾ ਬਾਰੇ ਕੀ ਅਪਡੇਟ ਹੈਗੀ ਆ, ਕੈਨੇਡਾ ਦੀ ਜਿਹੜੀ ਅੱਜ ਕੈਨੇਡਾ ਡੇ ਹੈਗਾ ਉਹਦੇ ਵਿੱਚ ਕੀ ਐਤਕੀ ਮਾਹੌਲ ਰਿਹਾ ਅਤੇ ਕੀ ਪਿਛਲੀ ਵਾਰ ਰਿਹਾ, ਅਤੇ ਨਾਲ ਦੀ ਨਾਲ ਫਿਰ ਉਸ ਤੋਂ ਬਾਅਦ ਤੁਹਾਡੀਆਂ ਗੱਲਾਂ ਦਾ ਸਿਲਸਿਲਾ ਚੱਲਦਾ ਰਹੇਗਾ ਜੀ। ਧੀਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਧੀਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਅਤੇ ਸਾਰੇ ਭੈਣਾਂ ਭਰਾਵਾਂ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈ ਜੀ ਤੁਹਾਨੂੰ, ਸਾਰੇ ਕੈਨੇਡਾ ਵਾਸੀਆਂ ਨੂੰ। ਮੇਰੇ ਵੱਲੋਂ ਵੀ ਸਾਰੇ ਕੈਨੇਡਾ ਵਾਸੀਆਂ ਨੂੰ ਵਧਾਈਆਂ, ਅਤੇ ਤੁਹਾਡੇ USA ਦਾ ਦਿਨ ਵੀ ਆ ਰਿਹਾ ਜੀ, July 4 ਆਜ਼ਾਦੀ ਦੇ। ਹਾਂਜੀ, 2 ਦਿਨ ਬਾਅਦ ਉਹਦੀਆਂ ਵੀ ਤੁਹਾਨੂੰ ਸਾਰੇ ਅਮੈਰੀਕਨ ਲੋਕਾਂ ਨੂੰ ਸਭ ਨੂੰ ਵਧਾਈਆਂ ਜੀ ਜੀ। ਮਾੜਾ ਜਿਹਾ ਹੋਲਡ ਰੱਖੋ, ਮਾੜਾ ਹੋਲਡ ਰੱਖੋ ਜੀ ਧੀਰ ਸਾਹਿਬ। ਅਤੇ ਵੈਸੇ ਆਪਾਂ ਜੇ ਗੱਲ ਕਰੀਏ ਕੈਨੇਡਾ ਡੇ, ਜੇ ਅਸੀਂ ਗੱਲ 2019 ਦੀ ਕਰੀਏ, 2019 ਦੇ ਵਿੱਚ ਬਹੁਤ ਫੰਕਸ਼ਨ ਦੇਖੇ ਸੀ, ਬੜੇ ਵੱਡੇ ਵੱਡੇ ਫੰਕਸ਼ਨ ਦੇਖੇ ਸੀ, ਅਤੇ ਇਸ ਵਾਰ ਕੀ ਮਾਹੌਲ ਰਿਹਾ, ਇਸ ਤੋਂ ਪਹਿਲਾਂ ਕਿ ਆਪਾਂ ਇਹਦੇ ਇਤਿਹਾਸ ਵੱਲ ਜਾਈਏ।
ਇਸ ਵਾਰ ਐਤਕੀ ਬਿਲਕੁਲ ਬਦਲੇ ਹੋਏ ਹਾਲਾਤ ਆ ਜੀ। ਸਾਡੇ ਕੈਨੇਡਾ ਦੇ ਵਿੱਚ ਨਾ ਕਿਸੇ ਪ੍ਰਾਵਿੰਸ ਨੇ ਨਾ ਕੈਨੇਡਾ ਦੀ ਗੌਰਮੈਂਟ ਨੇ ਕੈਨੇਡਾ ਦੇ ਉਸ ਤਰ੍ਹਾਂ ਨਹੀਂ ਖੁਸ਼ੀਆਂ ਨਾਲ ਨਹੀਂ ਮਨਾਇਆ ਜੀ। ਝੰਡੇ ਸਾਡੇ ਨੀਵੇਂ ਕੀਤੇ ਹੋਏ ਨੇ ਕਿਉਂਕਿ ਜਿਹੜੇ 1148 ਜਿਹੜੇ ਇੱਥੇ ਦੇ ਆਦੀਵਾਸੀ ਸੀ ਅਬਰੀਜਨਲ ਪੀਪਲ ਨੇਟਿਵ ਇੰਡੀਅਨ ਉਹਨਾਂ ਦੇ ਪਿੰਜਰ ਹੁਣ ਤੱਕ ਮਿਲ ਚੁੱਕੇ ਆ। ਹਾਂਜੀ ਹਾਂਜੀ ਮਿਲ ਜਾਂਦੇ ਬੱਚਿਆਂ ਦੇ ਮਿਲ ਜਾਂਦੇ। ਹਾਂ ਸਾਡੇ ਮਨਾਂ ਦੇ ਵਿੱਚ ਵੀ ਦੁੱਖ ਹੈ ਬਹੁਤ। ਅੱਛਾ ਤੇ ਇਹ ਸਸਕੈਚੁਨ ਚ ਮਿਲੇ ਨੇ, BC ਚ ਮਿਲੇ ਨੇ, ਅਜੇ ਹੋਰ ਸਾਰੇ ਕੰਟਰੀ ਦੇ ਵਿੱਚ ਇਹਨਾਂ ਨੂੰ ਲੱਭਿਆ ਜਾ ਰਿਹਾ। ਕੀ ਹੈ ਇਹ, ਕਦੋਂ ਦੇ ਕਿੰਨੇ ਪੁਰਾਣੇ ਤੇ ਕਿਉਂ ਇਹ ਆਦੀਵਾਸੀਆਂ ਦੇ, ਕਿਹਨਾਂ ਨੇ ਇਹਨਾਂ ਨੂੰ ਉੱਥੇ ਦੱਬਿਆ ਜ਼ਮੀਨ ਚ, ਉਦੋਂ ਕੀ ਹੋਇਆ, ਕੀ ਹੈਗਾ, ਥੋੜ੍ਹੀ ਜਿਹੀ ਡਿਟੇਲ ਜੇ ਆਪਾਂ ਗੱਲ ਕਰੀਏ ਕੈਨੇਡਾ ਦੀ। ਇਹ ਜਿਹੜੇ ਜਦੋਂ 1867 ਦੇ ਵਿੱਚ ਬਣਿਆ ਸੀ, ਸਰ ਜੌਨ ਮੈਕਡੋਨਲਡ ਪ੍ਰਾਈਮਸ ਬਣਿਆ ਸੀ, ਹਾਂਜੀ, ਉਹਦੀ ਪ੍ਰਧਾਨਗੀ ਦੇ ਵਿੱਚ ਉਸ ਵੇਲੇ ਦੀ ਗੌਰਮੈਂਟ ਦੇ ਗੌਰਮੈਂਟ ਦੀ ਮਦਦ ਦੇ ਵਿੱਚ ਉਹਨਾਂ ਦੀ ਸਪੋਰਟ ਤੇ ਇਹਨਾਂ ਬੱਚਿਆਂ ਨੂੰ ਘਰਾਂ ਤੋਂ ਚੁੱਕਿਆ ਜਾਂਦਾ ਸੀ। ਉਹਨਾਂ ਦੇ ਮਾਂ ਬਾਪ ਤੋਂ ਕਹਿੰਦੇ ਸੀ ਕਿ ਤੁਹਾਨੂੰ ਅਸੀਂ ਸਿਵਲਾਈਜ਼ ਇੱਕ ਤਰੱਕੀ ਯਾਫਤਾ ਇਨਸਾਨ ਬਣਾਉਣਾ, ਉਹਨਾਂ ਤੋਂ ਜ਼ਬਰਦਸਤੀ ਧੂ ਕੇ ਲੈ ਜਾਂਦੇ ਸੀ, 100-100 ਕਿਲੋਮੀਟਰ 200-200 ਕਿਲੋਮੀਟਰ ਦੂਰ ਲੈ ਜਾਂਦੇ ਸੀ, ਖੋ ਲੈਂਦੇ ਸੀ, ਮੁੜ ਕੇ ਮਿਲਣ ਹੀ ਨਹੀਂ ਦਿੱਤੇ ਜਾਂਦੇ ਸੀ। ਉਹਨਾਂ ਦਾ ਜੈਨੋਸਾਈਡ ਕੀਤਾ ਗਿਆ, ਉਹਨਾਂ ਦੀ ਬੋਲੀ ਉਹਨਾਂ ਨੂੰ ਨਹੀਂ ਸੀ ਬੋਲਣ ਦਿੰਦੇ, ਇੰਗਲਿਸ਼ ਪੜ੍ਹਾਉਂਦੇ ਸੀ, ਧਰਮ ਚੇਂਜ ਕੀਤਾ ਗਿਆ, ਈਸਾਈ ਬਣਾਇਆ ਗਿਆ, ਕ੍ਰਿਸਚੀਅਨ ਜ਼ਬਰਦਸਤੀ ਇੰਡੀਅਨ ਰੈਜੀਡੈਂਸ ਸਕੂਲ ਦੇ ਥੱਲੇ ਉਹਨਾਂ ਨੂੰ ਰੱਖਿਆ ਜਾਂਦਾ ਸੀ, ਜਿੱਥੇ ਉਹਨਾਂ ਦੀ ਮਾਰ ਕੁਟਾਈ ਕੀਤੀ ਜਾਂਦੀ ਸੀ, ਉਹਨਾਂ ਦੇ ਨਾਲ ਸੈਕਸ਼ੂਅਲੀ ਹਰਾਸਮੈਂਟ ਹੁੰਦੀ ਸੀ ਤੇ ਬੱਚਿਆਂ ਨੂੰ 2-2, 3-3 ਸਾਲ ਦਿਆਂ ਨੂੰ ਵੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ, ਉੱਥੇ ਹੀ ਦਬਾ ਦਿੱਤਾ ਜਾਂਦਾ ਸੀ। ਹਾਂਜੀ, ਐਡੇ ਘਨੌਲੀਆਂ ਹੱਤਾਂ ਹੋਈਆਂ। ਹਾਂਜੀ, ਉਹਦਾ ਕਰਕੇ ਮਤਲਬ ਝੰਡੇ ਨੀਵੇਂ ਰੱਖੇ। ਹਾਂਜੀ, ਅੱਜ ਕੀ ਸਾਡੇ ਪ੍ਰਾਈਮ ਮਿਨਿਸਟਰ ਨੇ ਵੀ ਬਹੁਤ ਅਫਸੋਸ ਮਨਾਇਆ ਕਿ ਸਾਡੇ ਦੇਸ਼ ਦੇ ਵਿੱਚ ਇਹ ਸਾਰਾ ਕੁਛ ਹੋਇਆ, ਕਾਲੇ ਦਿਨ ਦੇ ਤੌਰ ਤੇ ਮਨਾਇਆ ਗਿਆ, ਤੇ ਸਾਡੇ ਜ਼ਿਲ੍ਹਿਆਂ ਦੇ ਵਿੱਚ ਵੀ ਕੰਮ ਹੈ, ਸਾਡੀ ਕਮਿਊਨਿਟੀ ਨੇ ਵੀ ਬਣਾਇਆ। ਇੱਥੇ ਆਟਵਾ ਦੇ ਵਿੱਚ ਅੱਜ ਬਹੁਤ ਵੱਡਾ ਮੁਜ਼ਾਹਰਾ ਹੋਇਆ ਜਿਹਦੇ ਵਿੱਚ ਸਾਰੀਆਂ ਕਮਿਊਨਿਟੀਆਂ ਦੇ ਲੋਕ ਗਏ, ਗੋਰੇ ਵੀ ਗਏ, ਕਾਲੇ ਵੀ ਸੀ, ਚਾਈਨੀ ਵੀ ਸੀ, ਸਾਡੇ ਲੋਕ ਵੀ ਉਸ ਏਰੀਏ ਦੇ ਮੌਂਟਰੀਆਲ ਦੇ ਤੇ ਕਾਫੀ ਤਾਦਾਦ ਦੇ ਵਿੱਚ। ਕਾਹਦੇ ਖਿਲਾਫ ਹੋਇਆ ਮੁਜ਼ਾਹਰਾ? ਉਹ ਇਸ ਕਰਕੇ ਹੋਇਆ ਬਈ ਐਡਾ ਵੱਡਾ ਜ਼ੁਲਮ ਤੁਸੀਂ 100 ਸਾਲ ਦੇ ਕਰੀਬ ਕੀਤਾ, ਤੁਸੀਂ ਅੱਜ ਤੱਕ ਲੁਕੋ ਕੇ ਕਿਉਂ ਰੱਖਿਆ, ਕਿਉਂ ਨੀ ਇਹਦੇ ਤੇ ਕੋਈ ਸਰਕਾਰ ਨੇ, ਇੰਨੀਆਂ ਸਰਕਾਰਾਂ ਬਣੀਆਂ, ਇੰਨੀਆਂ ਗਈਆਂ ਤੇ ਕਿਉਂ ਨੀ ਇਹਨਾਂ ਨੂੰ ਤੁਸੀਂ ਸਜਾਵਾਂ ਦਿੱਤੀਆਂ, ਰੋਕਿਆ ਕਿਉਂ ਨੀ? ਇਹ ਸਕੂਲ ਜਿਹੜੇ ਖੋਲੇ ਹੋਏ ਸੀ 1990 ਤੱਕ ਇਹ ਜੱਗੀ ਜੀ ਸਕੂਲ ਚੱਲਦੇ ਰਹੇ। ਹਾਂਜੀ, ਤੇ 1967 ਦੇ ਵਿੱਚ ਆਖਰੀ ਵਾਰੀ ਇਹਨਾਂ ਨੇ ਬੰਦ ਕੀਤਾ ਸੀ, 1990 ਦੇ ਵਿੱਚ ਆਖਰੀ ਸਕੂਲ ਬੰਦ ਕੀਤਾ। ਸੋ ਐਡਾ ਵੱਡਾ ਜ਼ੁਲਮ ਇਹ ਹੋਇਆ, ਜਿਵੇਂ ਸਾਡੇ ਸਿੱਖਾਂ ਦੇ ਨਾਲ ਵੀ ਹੋਇਆ, ਕਿੰਨੀਆਂ ਉੱਥੇ ਸਰਕਾਰਾਂ ਬਣੀਆਂ ਨੇ, ਕਿਸੇ ਨੇ ਕੋਈ ਇਨਸਾਫ਼ ਨਹੀਂ ਕੀਤਾ, ਇਹ ਦਿੱਤਾ ਇਸੇ ਨਾਲ ਇੱਥੇ ਵੀ ਹੋਇਆ ਜੀ। ਤੇ ਚਲੋ ਕੈਨੇਡਾ, ਵੈਸੇ ਕੈਨੇਡਾ ਫੁੱਲੀ ਇੰਡੀਪੈਂਡੈਂਟ ਤਾਂ ਮੇਰੇ ਖਿਆਲ 1982 ਚ ਹੋਇਆ, ਜਾਂ ਕੀ ਇਹਦੀ ਹਿਸਟਰੀ ਹੈ? ਇਹ ਦੇਖੋ 1867 ਦੇ ਵਿੱਚ ਤਾਂ 1 ਜੁਲਾਈ ਨੂੰ ਇਹਦੀ ਨਾਂ ਰੱਖਿਆ ਗਿਆ ਸੀ, ਬੁਨਿਆਦ ਰੱਖੀ ਗਈ ਸੀ, 4 ਸੂਬੇ ਪਹਿਲਾਂ ਇਕੱਠੇ ਹੋਏ ਸੀ। ਜੇ ਮੈਂ ਲੰਬਾ ਇਤਿਹਾਸ ਦੱਸਣ ਲੱਗਿਆ ਫਿਰ ਟਾਈਮ ਕਾਫੀ ਲੱਗ ਗਿਆ। 1982 ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਇੱਥੇ ਇੰਗਲੈਂਡ ਦਾ ਕਾਨੂੰਨ ਚੱਲਦਾ ਸੀ, ਤੇ 1982 ਦੇ ਵਿੱਚ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਪੀਰੇ ਟਰੂਡੋ, ਜਿਹੜਾ ਜਸਟਿਨ ਟਰੂਡੋ ਦੇ ਫਾਦਰ ਸਨ, ਉਹ ਬਹੁਤ ਚੰਗੇ ਇਨਸਾਨ ਸੀ, ਤੇ ਉਹਨਾਂ ਨੇ ਫਿਰ ਆਪਣਾ ਸੰਵਿਧਾਨ ਬਣਾਇਆ, ਕਾਂਸਟੀਟਿਊਸ਼ਨ। ਇੰਗਲੈਂਡ ਦੀ ਰਾਣੀ ਇੱਥੇ ਅਟਵਾ ਆਈ, ਆ ਕੇ ਉਹਨੇ ਬਕਾਇਦਾ ਸਾਈਨ ਕੀਤੇ, ਤੇ ਫਿਰ ਉਹ ਇਸ ਤੋਂ ਬਾਅਦ ਆਜ਼ਾਦ ਹੋਇਆ। ਪਰ ਅਜੇ ਵੀ ਤੁਹਾਨੂੰ ਮੈਂ ਦੱਸਾਂ, ਇੱਕ ਵਾਰੀ ਅੱਗੇ ਵੀ ਦੱਸਿਆ ਸੀ, ਇੱਥੇ ਸਾਡੇ ਰਾਜਤੰਤਰ ਆ, ਮੋਨਾਰਕੀ ਸਿਸਟਮ, ਕਿਉਂਕਿ ਜਿਹੜਾ ਲੈਫਟੀਨੈਂਟ ਗਵਰਨਰ ਆ ਟੌਪ ਦਾ, ਜਿਵੇਂ ਇੰਡੀਆ ਚ ਰਾਸ਼ਟਰਪਤੀ ਹੁੰਦਾ, ਉਹਨੂੰ ਨੋਮੀਨੇਟ ਇੰਗਲੈਂਡ ਦੀ ਰਾਣੀ ਉਹ ਕਰਦੀ ਆ। ਅੱਛਾ ਜੀ, ਅੱਛਾ ਜੀ। ਹਾਂਜੀ, ਤੇ ਫਿਰ ਉਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਉਹਨੂੰ ਫਿਰ ਐਕਸੈਪਟ ਕਰਦੇ ਆ, ਪਰ ਨੋਮੀਨੇਟ ਉਹੀ ਕਰਦੇ ਆ। ਵਾਹ ਜੀ ਵਾਹ। ਹੁਣ ਮੈਂ ਗੱਲ ਕਰਨੀ ਚਾਹੁੰਦਾ ਇੱਕ ਛੋਟੀ ਜਿਹੀ। ਹਾਂਜੀ, ਇਹ
ਮਹਾਰਾਜਾ ਰਣਜੀਤ ਸਿੰਘ ਦੇ ਨਾਲ ਤੜਕਾ ਕੱਲ ਮੈਂ ਟਾਈਮ ਦੀ ਘਾਟ ਕਰਕੇ ਨਹੀਂ ਕਰ ਸਕਿਆ, ਮੈਂ ਲੰਬੀ ਨਹੀਂ ਕਰੂ। ਇਹ ਇੱਕ ਰੋਮਾਂਟਿਕ ਗੱਲ ਹੈ ਜੀ, ਜੀ ਤੁਸੀਂ ਵੀ ਹੱਸੋਗੇ ਜੀ ਜ਼ਰੂਰ। 1830 ਦੇ ਵਿੱਚ ਅੰਗਰੇਜ਼ ਜਿਹੜਾ ਗਵਰਨਰ ਸੀ ਉਸ ਵੇਲੇ ਇੰਡੀਆ ਦਾ, ਉਹ ਲਾਰਡ ਆਕਲੈਂਡ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਲਈ ਆਇਆ ਔਰ ਉਹਨਾਂ ਦੀ ਮੀਟਿੰਗ ਜਿਹੜੀ ਹੋਈ ਸੀ ਫਿਰੋਜ਼ਪੁਰ ਵਿੱਚ ਹੋਈ ਸੀ 1830 ਦੇ ਵਿੱਚ ਜੀ। ਅੱਛਾ, ਮਹਾਰਾਜਾ ਰਣਜੀਤ ਸਿੰਘ ਉਹਦਾ ਵਿਆਹ ਨਹੀਂ ਸੀ ਹੋਇਆ ਲਾਰਡ ਆਕਲੈਂਡ ਦਾ, ਮਹਾਰਾਜਾ ਰਣਜੀਤ ਸਿੰਘ ਉਹਨੂੰ ਕਹਿਣ ਲੱਗੇ ਵੀ ਤੂੰ ਅਜੇ ਤੱਕ ਵਿਆਹ ਕਿਉਂ ਨਹੀਂ ਕਰਾਇਆ। ਉਹ ਕਹਿੰਦਾ ਜੀ ਮੈਂ ਔਰਤ ਰੱਖ ਨਹੀਂ ਸਕਦਾ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਮਾਲ ਦਾ ਬੰਦਾ ਤੂੰ, ਤੂੰ ਇੱਕ ਤੀਵੀਂ ਨਹੀਂ ਰੱਖ ਸਕਦਾ, ਮੈਂ ਕਹਿੰਦਾ ਇੱਥੇ 20 ਜਨਾਨੀਆਂ ਰੱਖੀ ਬੈਠਾ। ਹਾਂਜੀ, ਉਹ ਕਹਿੰਦੇ ਮੈਂ 20 ਜਨਾਨੀਆਂ ਰੱਖੀ ਬੈਠਾ। ਕਹਿੰਦੇ ਵੀ ਤੂੰ ਇਉਂ ਕਰ ਬਈ ਹੁਣ ਤੂੰ ਵਿਆਹ ਕਰਾ, ਵਿਆਹ ਕਰਾ ਕੇ ਤੂੰ ਫੇਰ ਮੇਰੇ ਕੋਲ ਆਈ, ਫੇਰ ਮੈਂ ਤੈਨੂੰ ਦੱਸੂ ਵੀ ਜਨਾਨੀ ਕਿਵੇਂ ਰੱਖੀ ਦੀ ਆ। ਚਾਪਲੂਸਾਂ ਦੀ ਕਰ ਰਹੇ ਗੱਲ ਜਾਂ ਜਿਹੜੇ ਚਮਚੇ ਹੁੰਦੇ ਨੇ ਲੀਡਰਾਂ ਲੂਡਰਾਂ ਦੇ, ਉਹ ਕਿੰਨਾ ਕੁ ਨੁਕਸਾਨ ਕਰ ਸਕਦੇ ਆ? ਨੁਕਸਾਨ ਤਾਂ ਬਹੁਤ ਕਰ ਰਹੇ ਨੇ, ਪਰ ਮੈਂ ਅੱਜ ਚਾਹੁੰਦਾ ਵੀ ਮੇਰੇ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਹਿਬ। ਮਨਜੀਤ ਸਿੰਘ ਜੀ ਸੰਭਾਵਨਾ ਪਾਰਟੀਆਂ ਦੇ ਵਿੱਚ ਜਿਹੜੇ ਚਮਚੇ ਨੇ ਜਿਹੜੇ ਸਹੀ ਗੱਲ ਲੀਡਰਾਂ ਤੱਕ ਪਹੁੰਚਣ ਹੀ ਨਹੀਂ ਦਿੰਦੇ ਜਾਂ ਨਹੀਂ ਦਿੰਦੇ ਸੀ, ਤੇ ਉਹ ਜ਼ਿਆਦਾ ਨੁਕਸਾਨ ਨਹੀਂ ਕਰਦੇ ਹੈਗੇ ਪਾਰਟੀ ਦਾ ਵੀ ਤੇ ਪੰਜਾਬ ਦਾ ਵੀ ਤੇ ਨਾਲ ਭਾਰਤ ਦਾ ਵੀ? ਬਹੁਤ ਨੁਕਸਾਨ ਕਰਦੇ ਆ ਉਹ ਜਿਹੜੇ ਬੰਦੇ ਆ ਨਾ, ਚਾ ਪੜੋਸੀ ਵਾਲੇ ਜਾਂ ਜਿਹੜੇ ਸਾਰੇ ਆ ਉਹ ਐਕਚੁਲੀ ਸਹੀ ਬੰਦਿਆਂ ਤੱਕ ਗੱਲ ਪਹੁੰਚਣੀ ਦਿੰਦੇ, ਗੱਲ ਕੀ ਆ। ਔਰ ਇਹ ਚਮਚੇ ਮੈਂ ਜਿਹੜੇ ਮੇਰੇ ਦੇਖਣ ਦੀ ਗੱਲ ਹੈ ਚੱਕ ਚਕਾ ਕੇ ਨਾ ਜੀ, ਨਾ ਨਾ ਜੀ ਦੇਖੋ ਅਸੀਂ ਸਰਵੇ ਕੀਤਾ, ਅਸੀਂ ਗਏ ਸੀ ਸਾਰੇ ਤੁਹਾਡਾ ਨਾਂ ਲੈਂਦੇ, ਜਿਸ ਜਾਣਾ ਤੁਸੀਂ ਖੜ੍ਹੇ ਹੋ ਜਾਓ ਵੋਟਾਂ 'ਚ। ਕੁਲਦੀਪ ਮਾਣਕ ਸਾਹਿਬ ਨੂੰ ਆਈ ਖੜਾ ਤਾ, ਉਦੋਂ ਲੈ ਜਾ ਦੇਖੋ ਜੀ ਇਕੱਠ ਆਪਣੇ ਲੱਖਾਂ ਦਾ ਇਕੱਠ ਹੁੰਦਾ, ਅਤੇ ਤੁਸੀਂ ਜਿਸ ਜਾਣਾ ਜਿੰਨੇ ਚਮਚੇ 15-20 ਨਾਲ ਸੀ ਤਾਂ ਉਹਨਾਂ ਨੇ ਤਾਂ ਜਿਤਾਇਆ ਪਿਆ ਸੀਗਾ ਜੀ, ਅਤੇ ਉਹ ਬਾਅਦ ਦੇ ਵਿੱਚ ਜਮਾਨਤ ਜ਼ਬਤ ਹੋਈ। ਅਤੇ ਇਹ ਪ੍ਰੋਬਲਮ ਕੀ ਆ ਹੁਣ ਵੀ ਆ ਗਈ ਵੋਟਾਂ ਜਿਹੜਾ ਸਾਰਾ ਉਹ ਸਾਰਾ ਜੋ ਲੱਗਾ ਆ ਪੁੱਠਾ ਸਿੱਧਾ ਕੋਈ ਐਜੂਕੇਸ਼ਨ ਦੀ ਗੱਲ ਨੀ ਕਰਦਾ, ਕੋਈ ਪੰਜਾਬ ਦੇ ਵਿੱਚ ਪਾਣੀ ਇੰਨਾ ਥੱਲੇ ਗਿਆ, ਕੋਈ ਉਹਦੀ ਗੱਲ ਨੀ ਕਰਦਾ ਵੀ ਉਹਦਾ ਅਸੀਂ ਕੀ ਕਰਾਂਗੇ, ਕੋਈ ਹੈਲਥ ਸਿਸਟਮ ਦੀ ਗੱਲ ਨੀ ਕਰਦਾ ਵੀ ਆਮ ਲੋਕਾਂ ਨੂੰ ਹੈਲਥ ਸਿਸਟਮ ਅਸੀਂ ਪ੍ਰੋਵਾਈਡ ਕਰਾਵਾਂਗੇ। ਇੱਕ ਸਭ ਤੋਂ ਵੱਡੀ ਗੱਲ ਜੇ ਕੋਈ ਕੋਈ ਵੀ ਸਟੇਟ ਪਹਿਲ ਕਰ ਲਵੇ, ਮੇਰੇ ਖਿਆਲ ਸਾਊਥ ਦੇ ਵਿੱਚ ਸ਼ਾਇਦ ਸਟੇਟਸ ਹੈਗੀਆਂ ਨੇ, ਸਭ ਤੋਂ ਵੱਡੀ ਗੱਲ ਜਿਹੜੀ ਕੋਈ ਮੁੱਖ ਮੰਤਰੀ ਨੂੰ ਚਾਹੀਦੀ ਹੈ ਉੱਧਰ ਵੀ ਇੱਧਰ ਵਾਂਗੂ ਹੈਲਥ ਇੰਸ਼ੋਰੈਂਸ ਹੋਵੇ, ਹੈਲਥ ਇੰਸ਼ੋਰੈਂਸ ਸੌਖੀ ਹਰ ਬੰਦੇ ਦੀ, ਫਸਲਾਂ ਦੀ ਇੰਸ਼ੋਰੈਂਸ ਹੋਵੇ। ਉਹ ਰਿਵਾਜ਼ ਹੀ ਹੈ ਨਹੀਂ, ਪਤਾ ਹੀ ਨਹੀਂ ਲੋਕਾਂ ਨੂੰ, ਘਰਾਂ ਘੁਰਾਂ ਦੀ ਇੰਸ਼ੋਰੈਂਸ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਗੱਡੀਆਂ ਦੀ ਵੀ ਮਜਬੂਰੀ ਨੂੰ ਕਰਾਉਣਾ ਥਰਡ ਪਾਰਟੀ ਦੀ ਵੀ, ਚਲੋ ਪੁਲਿਸ ਵਾਲਿਆਂ ਨੂੰ ਦਿਖਾਉਣ ਵਾਸਤੇ ਹੈਗੀ ਆ ਰੱਖੀ ਹੋਈ, ਉੱਦਾਂ ਅਦਰਵਾਈਜ਼ ਤਾਂ ਉਹਦੀ ਵੀ ਕੋਈ ਜ਼ਰੂਰਤ ਨਹੀਂ ਹੈ ਜੀ। ਸਹੀ ਗੱਲ ਤੁਹਾਡੀ, ਬਹੁਤ ਮਿਹਰਬਾਨੀ, ਕਾਲ ਕਰਨ ਲਈ ਤੁਹਾਡਾ ਬਹੁਤ ਧੰਨਵਾਦ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁਰਦੀਪ ਸਿੰਘ ਜੀ ਸੁੰਦਰ ਸਾਹਿਬ। ਹਾਂਜੀ, ਜਗਜੀਤ ਸਾਹਿਬ, ਲਾਲਚੀ ਜਿਹੜੇ ਨਹੀਂ ਜਿਹੜੇ ਚਮਚੇ ਹੁੰਦੇ ਜਾਂ ਕੜਛੇ ਵੀ ਕਹਿੰਦੇ ਹਾਂਜੀ, ਤੇ ਇਹ ਕਈ ਪ੍ਰਕਾਰ ਦੇ ਹੁੰਦੇ ਆ, ਮੈਂ ਇੱਕ ਪ੍ਰਕਾਰ ਦੇ ਦੱਸਾਂਗਾ। ਉਹਦੇ ਚ ਹੈਗਾ ਬਈ ਜਿਹੜੇ ਬੰਦੇ ਤੁਹਾਡੀ ਹਾਂ ਚ ਹਾਂ ਹਰੇਕ ਗੱਲ ਚ ਮਿਲਾਉਂਦੇ ਆ, ਉਹ ਜ਼ਰੂਰ ਚਮਚਾ ਹੈ ਤੁਹਾਡਾ ਜਾਂ ਕੜਛਾ।
ਤੇ ਇਹ ਜਿੰਨੇ ਵੀ ਲੀਡਰਾਂ ਦੇ ਨਾਲ ਜਿਹੜੇ ਹਾਂ ਤੇ ਹਾਂ ਮਿਲਾਈ ਜਾਣੀ ਚਾਹੀਏ ਅਗਲਾ ਗਲਤ ਆ, ਪਰ ਜਿਹੜਾ ਤੁਹਾਡਾ ਅਸਲੀ ਫਰੈਂਡ ਆ ਜਾਂ ਅਸਲੀ ਦੋਸਤ ਆ ਜਾਂ ਤੁਹਾਡਾ ਅਸਲੀ ਤੁਹਾਨੂੰ ਠੀਕ ਚਾਹੁੰਦਾ ਆ, ਤੁਹਾਨੂੰ ਪਿਆਰ ਦਿਲੋਂ ਕਰਦਾ, ਉਹ ਤੁਹਾਡੀ ਗਲਤੀ ਹੋਣ ਤੇ ਤੁਹਾਨੂੰ ਦੱਸੇਗਾ ਵੀ ਤੂੰ ਗਲਤ ਕਰ। ਉਹਦੀ ਪ੍ਰੋਬਲਮ ਇਹ ਹੈ ਜੀ, ਜੇ ਲੀਡਰਾਂ ਦੀ ਅਸੀਂ ਗੱਲ ਕਰ ਰਹੇ, ਲੀਡਰਾਂ ਨੂੰ ਕਿਸੇ ਲੀਡਰ ਨੂੰ ਵੀ ਗਲਤੀ ਦੱਸੀ ਉਹਨੇ ਪਾਰਟੀ 'ਚੋਂ ਕੱਢ ਦੇਣਾ। ਹੁਣ ਆਪਾਂ ਜੇ ਗੱਲ ਕਰੀਏ ਜਿਹੜੇ ਹੁਣ ਪ੍ਰਗਟ ਸਿੰਘ ਵੀ ਮੈਂ ਬਹੁਤ ਸਹੀ ਬੰਦਾ ਮੰਨਦਾ, ਪ੍ਰਗਟ ਸਿੰਘ ਨੂੰ, ਈਵਨ ਨਵਜੋਤ ਸਿੱਧੂ ਨੂੰ, ਅਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਅਸੀਂ ਮਿਲੇ ਪ੍ਰਗਟ ਸਿੰਘ ਨੂੰ, ਉਹਨੇ ਕਿਹਾ ਵੀ ਯਾਰ ਆਹ ਆਮ ਲੋਕਾਂ ਦੀ ਗੱਲ, ਉੱਥੇ ਕੁਛ ਲੱਗਣ ਲੱਗਾ ਸੀ, ਉਹਨੇ ਬੰਦ ਕਰਾਇਆ, ਲੋਕਾਂ ਨੂੰ ਨੁਕਸਾਨ ਸੀ ਉਹਦੇ 'ਚ ਬਹੁਤ, ਕੋਈ ਫੈਕਟਰੀ ਫੁਕਟਰੀ ਵੱਡੀ, ਅਤੇ ਉਹ ਜੋ ਉਹਨਾਂ ਨੇ ਦੱਸੀ ਜਦੋਂ ਗੱਲ ਮੁੱਖ ਮੰਤਰੀ ਨੂੰ, ਤਾਂ ਉਹ ਕਹਿੰਦੇ ਨਹੀਂ ਤੁਸੀਂ ਤਾਂ ਮੇਰਾ ਚਲੋ ਚਲੋ ਪਾਸੇ ਹੋ ਪਾਸੇ ਹੋ, ਇਹ ਪ੍ਰੋਬਲਮ ਪੰਜਾਬ ਦੀ ਜੀ। ਜਦੋਂ ਤੁਸੀਂ ਉਹਨੂੰ ਜਿਹੜੇ ਹਾਂ ਤੇ ਹਾਂ ਮਿਲਾਉਂਦੇ ਨੇ, ਉਹਨੂੰ ਜਦੋਂ ਚਮਚਿਆਂ ਨੂੰ ਪਸੰਦ ਹੀ ਕਰੋਗੇ ਤਾਂ ਫਿਰ ਤਾਂ ਤੁਸੀਂ ਉਹਨੇ ਮਾੜਾ ਜਿਹਾ ਵੀ ਕੁਛ ਗਲਤ ਬੋਲਿਆ ਤਾਂ ਉਹਨਾਂ ਨੂੰ ਕੱਢ ਦੋਗੇ, ਕੱਢ ਦਿੰਦੇ ਹਾਂ ਜੀ, ਕੱਢ ਦਿੰਦੇ, ਕੋਈ ਬੋਲਦੇ ਨਹੀਂ ਤਾਂ ਹੀ ਅਗਲੇ ਕਹਿੰਦੇ ਚੁੱਪੀ ਠੀਕ ਹੈ। ਚਲੋ ਮਿਹਰਬਾਨੀ ਜੀ, ਕਾਲ ਕਰਨ ਲਈ ਤੁਹਾਡਾ ਬਹੁਤ ਧੰਨਵਾਦ। ਥੈਂਕ ਯੂ। ਪ੍ਰੋਗਰਾਮ ਦਾ ਸਮਾਂ ਖਤਮ ਹੈ ਜੀ, ਇਸ ਤੋਂ ਬਾਅਦ ਸਾਡੇ ਦਰਸ਼ਕ ਖਬਰਾਂ ਦੀ ਉਡੀਕ ਕਰਦੇ ਹੋਣਗੇ, ਕੈਲੀਫੋਰਨੀਆ ਦੀ ਗੱਲ ਕਰੀਏ ਤਾਂ 8:30 ਟਾਈਮ ਹੋਇਆ ਅਤੇ ਇੱਥੇ ਖਬਰਾਂ ਦੀ ਉਡੀਕ ਬਹੁਤ ਹੁੰਦੀ ਹੈ, 8:30 ਲੋਕ ਸਾਰੇ ਘਰਾਂ ਦੇ ਵਿੱਚ ਖਬਰਾਂ ਦੇਖਦੇ ਨੇ। ਅਤੇ ਮੈਂ ਪ੍ਰੋਗਰਾਮ ਖਤਮ ਕਰਨ ਤੋਂ ਪਹਿਲਾਂ ਇੱਕ ਜਾਣਕਾਰੀ ਦੇਣੀ ਚਾਹੁੰਦਾ ਵੀ ਜਿਹੜਾ ਹੁਣ ਪ੍ਰੋਗਰਾਮ 9 ਵਜੇ ਆਉਂਦਾ ਸਾਡਾ ਓਪਨ ਪਲੇਟਫਾਰਮ, ਅਤੇ ਉਹਦੇ ਵਿੱਚ ਅੱਜ ਡਾਕਟਰ ਹਰਸ਼ਿੰਦਰ ਕੌਰ ਆਉਣਗੇ ਔਰ ਬਹੁਤ ਹੀ ਵਧੀਆ ਟੋਪਿਕ ਲੈ ਕੇ ਅੱਜ ਆ ਰਿਹਾ ਗੁਰਲਾਲ ਭੰਡਾਲ, ਕਿ ਬੱਚੇ ਜਿਹੜੇ ਪੰਜਾਬ ਦੇ ਵਿੱਚ ਚੱਕ ਹੁੰਦੇ ਨੇ ਉਹਨਾਂ ਬਾਰੇ ਅੱਜ ਗੱਲ ਕਰਨਗੇ ਬੱਚਿਆਂ ਦੀ ਖਾਸ ਤੌਰ 'ਤੇ, ਤਾਂ ਬੱਚਿਆਂ ਦੇ ਹੀ ਡਾਕਟਰ ਹਰਸ਼ਿੰਦਰ ਕੌਰ ਜਿਹੜੇ ਸਪੈਸ਼ਲਿਸਟ ਨੇ। ਸੋ ਬਹੁਤ ਹੀ ਇੰਟਰਸਟਿੰਗ ਅਤੇ ਜਾਣਕਾਰੀ ਭਰਪੂਰ ਪ੍ਰੋਗਰਾਮ ਹੋਏਗਾ, ਜ਼ਰੂਰ ਦੇਖਿਓ 9 ਵਜੇ ਪੈਸੀਫਿਕ ਟਾਈਮ। ਅਤੇ ਹੁਣ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਜਾਣਕਾਰੀ ਪੂਰੀ ਦੁਨੀਆ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਈਮੇਲ ਕਰੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ 209-450-3362, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।